जस पंजाबी देखते हुए सारे दर्शकों नूं मेरे वल्लों प्यार भरी सत श्री अकाल। तुहाडा स्वागत प्रोग्राम अज दा मुद्दा दे विच, मैं तुहाडी होस्ट आशमिता सारिआं नूं अज इस लाइव प्रोग्राम दे विच स्वागत करदी आं। इट्स अ मंडे, एक होर नवा हफ्ता शुरू होया है। बहुत ही इंट्रस्टिंग प्रोग्रामिंग इस हफ्ते तुहाडे लैके आवांगी, बट मैं अज दी प्रोग्राम बारे गल करना चाहुंदी हां। उस तों पहले दो तीन हैडलाइनस तुहाडे लई मैं तुहानूं रियली क्विकली दस दां। इंडिया दे विच वीकेंड ते दो तीन वड्डी चीज़ां हुई, हलचल हुई गवर्नमेंट ऑफ इंडिया नूं लैके, सोशल मीडिया नूं लैके। दिल्ली दे विच ट्विटर जो कि सोशल मीडिया प्लेटफॉर्म हैगा, काफ़ी एक्टिव लोग उहदे ते, भावें उह सोशल एक्टिविस्ट होन, पॉलिटिशियंस होन, वक्ख वक्ख इंडिविजुअल्स ते एंटिटीज़ ट्विटर नूं लगातार यूज़ करदे आ। दिल्ली दे विच ट्विटर दे ऑफिसिस ते दिल्ली पुलिस ने रेड पाई सी वीकेंड ते, सो उहदी जानकारी तुहाडे नाल होर आने वाले दिनों विच शेयर करांगे। किसान मोर्चे नूं लैके 26 तरीक नूं एक होर वड्डी प्रोटेस्ट तुसीं कह लो ऑर्गनाइज कीती है, उहदे बारे भी जानकारी तुहाडे नाल शेयर करांगे। बट ऑफकोर्स इस प्रोग्राम ते जिथे साडा हमेशा यही एम हुंदा है कि तुहानूं किसी एक मुद्दे नूं लैके थोड़ी जी डूंगी तौर ते कन्वर्सेशन कीती जाए, वक्ख वक्ख हस्तियां दे नाल तुहाडा मिलाप कराउंदे आ, ते अज भी साडा कुछ इहो जिहा ही प्लैन है जिथे साडी कन्वर्सेशन वातावरण नूं लै के, खेतीबाड़ी नूं लै के, एग्रीकल्चर इकोनमी, इन सारी चीज़ां ते वक्ख वक्ख टॉपिक्स ते फोकस कीती है। अज मैं कुछ इन चीज़ां नूं लै के तुहाडे नाल एक नवी तरीके दी, नवी तरह दी सोच पेश करना चाहुंदी हां। भावें साडी कन्वर्सेशन इस चीज़ नूं लै के अज नवी होए, ये सोच काफ़ी पुरानी है ते इहदे ते कम काफ़ी पुराने समय तो चलदा आ रहा है। सानूं सारिआं नूं पता है, हुण सानू पता लग रहा होर जिदा दा ये गल्लां लोकी होर कॉमन तौर ते करन लग पे है कि इंडिया दे विच ग्रीन रेवोल्यूशन जो कि बहुत ही एक पॉजिटिव तरीके दे नाल मनी जांदी सी, कि उहदे वक्ख वक्ख नैगेटिव इंपैक्ट्स की रहे हन, ये चीज़ां होर अगे उभर के आ रही हैं। भावें वह तुसी इनवायरमेंट ते कह लो, डेग्रेडेशन सॉयल, क्रॉप, सीड, वाटर लेवल दा जो पानी जो खत्म हो रहा उहदी क्राइसिस, इन चीज़ां नूं लै लो, पेस्टिसाइड्स नूं लै लो, या जो उत्थे रहन वाले हैगे जो पंजाबी जो लोकी उत्थे वसदे आ, उहनां दे विच किस तरह दी एक सेहत तौर ते उहनां दे हैल्थ ਨੂੰ ਕੀ ਕੁਛ ਇੰਪੈਕਟ ਹੋਇਆ। ਭਾਵੇਂ ਤੁਸੀਂ ਕੈਂਸਰ ਬੈਲਟ ਨੂੰ ਲੈ ਲਓ ਜਾਂ ਹੋਰ ਜੋ ਪੈਸਟੀਸਾਈਡਸ ਦੀ ਇੰਨੀ ਵੱਡੇ ਲੈਵਲ 'ਤੇ ਯੂਸੇਜ ਕਿਸ ਤਰ੍ਹਾਂ ਉਹ ਸਿਟੀਜ਼ਨਸ ਨੂੰ ਅਫੈਕਟ ਕੀਤੀ ਹੈ ਉਹਦੀ ਗੱਲ ਤੁਸੀਂ ਲੈ ਲਓ। ਸੋ ਇਨ ਸਾਰੀ ਚੀਜ਼ਾਂ ਨੂੰ ਜੋ ਤੁਸੀਂ ਵੇਖਦੇ ਹੋ, ਉਹਨਾਂ ਦੇ ਬਾਰੇ ਸਿੱਖਦੇ ਹੋ, ਤਾਂ ਇੱਕ ਬਹੁਤ ਵੱਡਾ ਸਵਾਲ ਇੱਥੇ ਉੱਠਦਾ ਹੈ ਕਿ ਅਗਰ ਗ੍ਰੀਨ ਰੈਵੋਲਿਊਸ਼ਨ ਨੇ ਇਹ ਸਾਰੀ ਚੀਜ਼ਾਂ ਸਾਡੇ ਲਈ ਪ੍ਰੋਬਲਮਾਂ ਪੇਸ਼ ਕੀਤੀਆਂ, ਇਹਦਾ ਕੀ ਅਲਟਰਨੇਟਿਵ ਹੋ ਸਕਦਾ ਹੈ, ਇਹਦਾ ਕੀ ਸੁਝਾਵ ਹੋ ਸਕਦਾ ਹੈ? ਕੋਈ ਨਾ ਕੋਈ ਹੱਲ ਤਾਂ ਹੋਣਾ ਚਾਹੀਦਾ, ਤੁਸੀਂ ਸਿਰਫ ਪ੍ਰੋਬਲਮ ਦੀ ਨਹੀਂ ਗੱਲ ਕਰ ਸਕਦੇ, ਸੋਲੂਸ਼ਨ ਦੀ ਵੀ ਗੱਲ ਹੋਣੀ ਚਾਹੀਦੀ ਹੈ। ਸੋ ਅੱਜ ਪ੍ਰੋਗਰਾਮ ਦੇ ਵਿੱਚ ਇਸ ਹੀ ਇੱਕ ਸੋਲੂਸ਼ਨ ਦੀ ਗੱਲ ਕਰਾਂਗੇ। ਮੈਂ ਤੁਹਾਡੇ ਨਾਲ ਅੱਜ ਗੱਲ ਕਰਨਾ ਚਾਹੁੰਦੀ ਹਾਂ ਔਰਗੈਨਿਕ ਫਾਰਮਿੰਗ ਦੀ। ਔਰਗੈਨਿਕ ਫਾਰਮਿੰਗ ਕਹਿਣ ਨੂੰ ਤਾਂ ਬੜਾ ਸੌਖਾ ਜਿਹਾ, ਸੌਖੀ ਜਿਹੀ ਟਰਮ ਲੱਗਦੀ ਹੈ ਕਿ ਹਾਂਜੀ ਔਰਗੈਨਿਕ ਫਾਰਮਿੰਗ, ਖਾਸ ਕਰਕੇ ਯੂਨਾਈਟਿਡ ਸਟੇਟਸ, ਨੌਰਥ ਅਮੈਰੀਕਾ ਦੇ ਵਿੱਚ, ਇਹੋ ਜਿਹੇ ਵੈਸਟਰਨ ਮੁਲਕਾਂ ਦੇ ਵਿੱਚ ਔਰਗੈਨਿਕ ਜੋ ਸ਼ਬਦ ਹੈ ਸਾਨੂੰ ਹਰ ਥਾਂ 'ਤੇ ਵੇਖਣ ਨੂੰ ਮਿਲਦਾ। ਤੁਸੀਂ ਗਰੋਸਰੀ ਸਟੋਰ ਜਾਓ, ਉੱਥੇ ਤੁਹਾਡੇ ਰੈਗੂਲਰ ਸਬਜ਼ੀਆਂ ਹੁੰਦੀਆਂ ਅਤੇ ਇੱਕ ਪਾਸੇ ਤੁਹਾਡੀ ਔਰਗੈਨਿਕ ਸਬਜ਼ੀਆਂ ਹੁੰਦੀਆਂ ਜਿਨ੍ਹਾਂ ਦੇ ਭਾਅ ਦੁੱਗਣੇ ਤਿਗਣੇ ਹੁੰਦੇ ਆ, ਰਾਈਟ? ਸੋ ਵੀ ਨੋ ਕਿ ਔਰਗੈਨਿਕ ਦਾ ਕੀ ਮੀਨਿੰਗ ਹੁੰਦਾ, ਬਟ ਔਰਗੈਨਿਕ ਫਾਰਮਿੰਗ ਇੱਕ ਮਾਡਲ ਦੇ ਤੌਰ 'ਤੇ, ਇੱਕ ਸਿਸਟਮ ਦੇ ਤੌਰ 'ਤੇ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਖਾਸ ਕਰਕੇ ਕੀ ਕੁਛ ਚੇਂਜਿਸ ਲੈ ਕੇ ਆ ਸਕਦੀ ਹੈ, ਨਾ ਕਿ ਸਿਰਫ ਵਾਤਾਵਰਨ ਲਈ ਬਟ ਉੱਥੇ ਰਹਿਣ ਵਾਲੇ ਪੰਜਾਬੀਆਂ ਲਈ, ਅਤੇ ਲੌਂਗ ਟਰਮ ਜਿੱਥੇ ਐਗਰੀਕਲਚਰ ਦੀ ਗੱਲ ਆਉਂਦੀ, ਕੀ ਕੁਛ ਚੇਂਜਿਸ ਲੈ ਕੇ ਆ ਸਕਦੀ ਹੈ। ਸੋ ਅੱਜ ਗੱਲ ਕਰਾਂਗੇ ਔਰਗੈਨਿਕ ਫਾਰਮਿੰਗ ਦੀ। ਬਟ ਔਰਗੈਨਿਕ ਫਾਰਮਿੰਗ ਨੂੰ ਲੈ ਕੇ ਇੱਕ ਸੰਸਥਾ ਪਿਛਲੇ ਲੰਬੇ ਸਮੇਂ ਤੋਂ, ਆਲਮੋਸਟ 30 ਈਅਰਸ ਤੋਂ ਇਸ ਪਾਸੇ ਲੱਗੀ ਹੋਈ ਹੈ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਅਤੇ ਸੰਸਥਾ ਦੇ ਐਗਜ਼ੈਕਟਿਵ ਡਾਇਰੈਕਟਰ ਸਾਨੂੰ ਅੱਜ ਜੁਆਇਨ ਕਰ ਰਹੇ ਇਸ ਪ੍ਰੋਗਰਾਮ ਦੇ ਵਿੱਚ, ਅਤੇ ਉਹਨਾਂ ਦੇ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਤੁਸੀਂ ਜ਼ਰੂਰ ਸਾਡੇ ਨਾਲ ਕਾਲ ਕਰਕੇ ਜੁੜ ਸਕਦੇ ਹੋ, ਪ੍ਰੋਗਰਾਮ ਲਾਈਵ ਤੁਹਾਡੇ ਨਾਲ ਪੇਸ਼ ਕਰੇ। ਸੋ ਵਿਦਆਊਟ ਐਨੀ ਫਰਦਰ ਅਡੂ, ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਸਾਡੇ ਅੱਜ ਸ਼ਾਮ ਦੇ ਗੈਸਟ ਜੁਆਇਨਿੰਗ ਅਸ ਫਰੋਮ ਪੰਜਾਬ। ਸਭ ਤੋਂ ਪਹਿਲੇ ਮੈਂ ਸਵਾਗਤ ਕਰਦੀ ਹਾਂ ਉਮਿੰਦਰ ਦੱਤ ਜੀ ਦਾ। ਸਭ ਤੋਂ ਪਹਿਲੇ ਉਮਿੰਦਰ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ, ਸਤਿ ਸ਼੍ਰੀ ਅਕਾਲ।
गुड टू हैव यू अमिंदर जी. मैं सारे नु दसना चाहनी हां, ऑफकोर्स तुसी बहुत ही वड्डे लेवल ते एक्टिव हो, ना कि सोशल पोलिटिकल एनवायरमेंटल सीन दे विच, बट एक पत्रकार दे तौर ते तुहाडी ये जर्नी, ये सफर शुरू होया ते यू नो ऑफकोर्स अज तुसी पत्रकारी दे अलावा किन्नी कुछ चीज़ां कर रहे हो, उन्हां दी भी गल आपां थोड़े डीप तौर ते करांगे, बट ये जो तुहाडा सफर रहा है गोइंग फ्रॉम अ जर्नलिस्ट टू एन एक्टिविस्ट, राइट, एक पत्रकार दा हमेशा ये टीचा हुंदा कि तुसी ऑब्जेक्टिव तौर ते किसी एक स्टोरी नू, एक घटना नू दसना है लोगों तक, को जानकारी पहुँचानी है, ना कि तुसी उस चीज़ विच इनवॉल्व हो के उस सिचुएशन नू उहदे विच बदलाव लाने की कोशिश करनी है. बट अज दी डेट दे विच पत्रकार ते एक्टिविस्ट दी लाइन थोड़ी जी ब्लर हो गई. बिफोर वी गेट टू दैट, आई वॉन्ट थोड़ी जी मैं अपने वालों तुहाडी बैकग्राउंड व्यूअर्स नाल शेयर करना चाहती. करंटली तुसी एग्जैक्यूटिव डायरेक्टर एट खेती विरासत मिशन है जिस संस्था की आपां अज गल करांगे, बट उस तो पहले तुसी सोशल वर्कर, राइटर, कॉलमिस्ट, एडिटर, वक् वक् नॉन प्रॉफिट फिलानथ्रोपिक चैरिटेबल ऑर्गनाइजेशन से तुहाडा वास्ता रहा है, तो खास करके जिथे वातावरण इनवायरमेंट ते सब्जेक्ट्स की गल आती है. यू आर फ्रीकुएंट राइटर बलिहारी कुदरत मैगजीन दे विच तुसी एडिटर हो. यू आर ऑन द नैशनल टास्क फोर्स ऑन ऑर्गेनिक फार्मिंग फ्रॉम द गवर्नमेंट इंडिया 2014 to 2019. तुसी वक् वक् संस्थाओं के मैंबर रहे हो, वक् वक् अवार्ड्स तुहानू मिले, भगत पूरन सिंह अवार्ड अमंग अदर्स. आई मीन तुहाडा बायोडाटा इज लाइक 10 pages लोंग, सो आई कैन गो थ्रू द होल थिंग, बट सब तो पहले अमिंदर जी जस्ट टेल अस ए जर्नी, ए सफर शुरू किस तरह होया? ए मैं शुरू नहीं किता, ए कुदरत ने शुरू करवाता जी, और नेचर ने कितने कितने मेनू मौका दिता. मैं कहवांगा शायद आदमी ते कोई पुण्य कर्म होंदे ने ना, जदों चंगे काम कीते होंदे आ या रब ने उन्हें कोई शाबाश देनी होंदी है, उन्हें कहना मित्र मैं इनाम देना, ते ओदे दिमाग च ना ओ कोई सुमत जगा दिंदा, ते जो किसी की रब ने दुर्गति करनी होंदी है ओदे दिमाग दे विच जिहड़ा गा ओदे मन च जिहड़ा है ओ दुर्गति जगांदा, ओ बंदा डिग जांदा. ए ए गल है. मैनू अज तुसीं बुलाया इस करके मैनू तुसीं जस पंजाब दे दर्शकां नाल मिलण वास्ते, ओ ए नेचर ने डिजाइन कीता जी, सो ए मैं नहीं कीता, पहली गलती कह रहा, इज डिजाइनड बाय द नेचर. मैं अनुपम मिश्र नाम के एक सज्जन को जाता हूँ सी दिल्ली, जेडे गांधी पीस फाउंडेशन च एक उन्होंने मैगजीन के एडिटर भी सी और बड़े अच्छे गांधीयन एनवायरमेंटलिस्ट सी. उन्होंने किताब से एक अज भी खरे हन तालाब, हिंदी से, और उतों मेरी एक इनवायरमेंट की यात्रा शुरू हुई. ए जरूर है उस यात्रा तो शुरू होने तो पहले मैं फिरोजपुर का रहने वाला, फिरोजपुर का मेरा जंपल है, फिरोजपुर छावनी का, तो साढ़े घर तो 10 किलोमीटर से पाकिस्तान का बॉर्डर, हसैनी वाला बॉर्डर जिसे कहते हैं, भगत सिंह की समाध, तो वो करके घर च एक वातावरण बड़ा अलग तरह का सी, उस भगत सिंह की समाध का असर आता से, मेरे घर च फोटो भी लगी रही ऐसा बचपन तो वह असर मेरे से देखने को मैं मिलता से. सो देश लिए कुछ करना एक तो यह चीज सी, ਇਹ ਮੰਚ ਕਿੰਨਾ ਕਿਹਦੀ ਸੀ, ਕੀ ਕਰਨਾ ਹੈ ਇਹਦੀ ਕੋਈ ਬਹੁਤ ਸਮਝ ਨਹੀਂ ਸੀ, ਕਰਨਾ ਦੇਸ਼ ਲਈ ਪਹਿਲੀ ਗਲਤੀ ਕਿਹਾ. ਦੂਜਾ ਨੇਚਰ ਮੇਰਾ ਹਿੱਸਾ ਫਿਰ ਬਣ ਗਈ, ਜਿਵੇਂ ਅੱਗੇ ਦੱਸਿਆ ਤੁਹਾਨੂੰ ਅਨੁਭਵ ਵੀ ਮਿਲ ਗਏ, ਅਤੇ ਨੇਚਰ ਮੇਰੇ ਜ਼ਿੰਦਗੀ ਦਾ ਹਿੱਸਾ ਬਣੀ ਉਸ ਤਰੀਕੇ ਨਾਲ, ਅਤੇ ਉੱਥੋਂ ਯਾਤਰਾ ਸ਼ੁਰੂ ਹੋਈ. ਸੰਵੇਦਨਸ਼ੀਲ ਆਦਮੀ, ਮੈਂ ਕਵੀ ਸੀ, ਕਵਿਤਾਵਾਂ ਲਿਖਦਾ ਸੀ, ਤੁਸੀਂ ਪੜ੍ਹ ਵੀ ਜਾਣਾ, ਐਸੇ ਕਈ ਇਨਾਮ ਨੂੰ ਮਿਲ ਗਏ ਸੀ, ਅਤੇ ਕਵਿਤਾ, ਕਹਾਣੀ, ਨਾਟਕ ਇਹ ਮੇਰਾ ਪੈਸ਼ਨ ਸੀ, ਇਹੀ ਲਿਖਣਾ ਚਾਹੁੰਦਾ ਸੀ ਮੈਂ. ਉਹ ਜਦੋਂ ਮੈਂ ਲਿਖਦਾ ਸੀ ਕਵਿਤਾ, ਤੇ ਉਦੋਂ ਇੱਕ ਗੱਲ ਆਈ ਕਿ ਇੱਕ ਹਿੰਦੀ ਦੇ ਕਵੀ ਹੋਏ ਨੇ ਸੂਰਿਆਕਾਂਤ ਤ੍ਰਿਪਾਠੀ ਨਿਰਾਲਾ, ਉਹਨਾਂ ਬਾਰੇ ਕਿਹਾ ਜਾਂਦਾ ਸੀ ਕਿ ਸੂਰਿਆਕਾਂਤ ਤ੍ਰਿਪਾਠੀ ਨਿਰਾਲਾ ਜਿਹੜੇ ਨੇ ਉਹ ਕਵਿਤਾ ਲਿਖਦੇ ਨਹੀਂ ਸੀ, ਕਵਿਤਾ ਜੀਂਦੇ ਸੀ. ਵਾਹ, ਉਹਦੀ ਕਈ ਘਟਨਾਵਾਂ, ਉਹਨਾਂ ਦੀ ਜ਼ਿੰਦਗੀ ਦੀ ਘਟਨਾਵਾਂ ਆਉਂਦੀਆਂ ਨੇ. ਮੈਂ ਮਨ 'ਚ ਬੜਾ ਸੋਚ ਸੀ ਕਿ ਯਾਰ ਕਿਆ ਬੰਦਾ ਸੀ, ਉਹਨਾਂ ਨੂੰ ਉਸ ਕਰਕੇ ਸੂਰਿਆਕਾਂਤ ਤ੍ਰਿਪਾਠੀ ਨਿਰਾਲਾ ਨੂੰ ਮਹਾਪ੍ਰਾਣ ਨਿਰਾਲਾ ਕਿਹਾ ਜਾਂਦਾ ਸੀ ਜੀ. ਮਤਲਬ ਉਹਦੀ ਇੱਕ ਐਗਜ਼ਾਮਪਲ ਦੇਵਾਂ ਕਿ ਦੋਸਤਾਂ ਨੇ ਉਹਨਾਂ ਦੇ ਲਈ, ਕਿਉਂਕਿ ਬਹੁਤ ਗਰੀਬੀ 'ਚ ਦਿਨ ਬਿਤਾਉਂਦੇ ਸੀ, ਇਕੱਲੇ ਸੀ, ਅਤੇ ਦੋਸਤਾਂ ਨੇ ਉਹਦਾ ਇੱਕ ਮਾਣ ਸਨਮਾਨ ਕੀਤਾ, ਉਹਨਾਂ ਨੂੰ ਚੰਗੇ ਭਲੇ ਜ਼ਮਾਨੇ ਦੇ ਵਿੱਚ 20,000 rupees ਦੀ ਥੈਲੀ ਭੇਂਟ ਕੀਤੀ, ਇਲਾਹਾਬਾਦ ਵਿੱਚ ਇੱਕ ਸ਼ਾਲ ਦਿੱਤੀ, ਅਤੇ ਉਹ
प्रोग्राम खत्म हो गया, प्रोग्राम खत्म हो टांगा दिता, फिर तू टांगे बह के हम चला जा अपने जिसे डेरे से। पर मगर मगर दोस्त जेडे सी उन्होंने शुभ जदों मगर मगर पिछा किया 20,000 रुपए का की करेगा कुछ देखना पेगा। उन्होंने आज 5-10 मिनट लेट हो गए और पहुंचे, पूछा भी हाँ भाई पहुंच गए घर। हाँ तो उन्होंने कहा कि पैसे कितने? वो कहता यार वो जी माई बहर रही थी ना उन्हें भी कुड़ी का विह करना सी तो मैं उन्होंने देते क्योंकि कहते शाल वो कहता बेचारा भिखारी मिले वो को कुछ है नहीं सी मैं उन्होंने देती। तो एवं कई घटनावा से उन्होंने और मैं बहुत प्रभावित होता से मैं यार कविता जीनी है। सो जो मैं वातावरण की गल मेरे ध्यान आई हाँ कि पंजाब सब तो ज्यादा पेस्टिसाइड इस्तेमाल होता है और पेस्टिसाइड ने दुनिया भर तबाही मचाई है, फिर मेरे अंदर का कवि से जरा वो जागता सी। उस कवि ने क्या मनिया चल अपा ना हम कविता जी के देखने कविता लिख ली। सो खेती विरासत मिशन मेरी कविता है। एंड जिथे इस कविता की गल आती है कि कुछ लफ्ज़ इस कविता ने पिछले किन्ने दहाकियां तो खास करके पंजाब दी एग्रीकल्चर इकोनमी दे विच इंट्रोड्यूस किए हैं उन सारी चीज़ों पर मैं थोड़े नाल डिस्कशन करना चाहती। इतने सानू एक छोटी जी ब्रेक लिए रुकना पै रहा है। अमिंदर दत्त जी कितने ना जाओ, इस तरह साढ़े नाल बने रहो, व्यूअर्स तुसीं भी बने रहो, लाइव थोड़े नाल अज हाजिर होए, तुसीं भी कॉल करके साढ़े नाल जुड़ सकते हो। मिलते हैं ब्रेक तो उस पार। ब्रेक तो बाद सारे का स्वागत, तुसी वेख रहे हो प्रोग्राम अज दा मुद्दा ते गल हो रही है खेती विरासत मिशन दी। एक एहो जी संस्था जो एक नवी कविता लैके आई है पंजाब दे विच ते खेतीबाड़ी दे विच, लेकिन मैं नवी कह रही हूँ क्योंकि अज इत्थे साड़ी गल इस चीज़ नू लैके हो रही है एक नवे तौर ते, बट ये जो कम है काफ़ी पुराने समय तो चलता आ रहा है। तो इस संस्था के फाउंडर ते करंट एग्जैक्यूटिव डायरैक्टर उमिंदर दत्त जी साडे नाल जुड़े हैं। उमिंदर जी तुहाडा प्रोग्राम दे विच एक बारी फिर स्वागत। उमिंदर जी तुसी सानू इस सफ़र दी कुछ जानकारी साडे नाल सांझी कीती, किस तरह ये तुहाडा सफ़र शुरू होया, भावें वह तुसी आप दे कम्मां दे नाल शुरू किया या कोई कुदरत दा वो खेल सीगा, बट गल तो यही है कि तुसी इस सफ़र दे विच किन्ने लंबे समय तो इस कम दे विच जुड़े हुए हो। सो मैं इस संस्था दे बारे थोड़ी जी गल करना चाहती हूँ। उमिंदर जी तुसी ये कम शुरू किया सी मिड 90s दे विच, उस वेले की तुसी अखो देखिया कि तुहानू अपनी पत्रकारी नू एक पासे छड़ के लग्या कि नहीं इस इनवायरमेंटल काम दे विच, इस वातावरण इस खेतीबाड़ी दे विच खास करके ग्रीन रेवोल्यूशन दे जो कुछ इंपैक्ट्स है उन्होंने काउंटर एक्ट करन लई मैनू कुछ करना पैना, की तुसी एक्सपीरियंस किया 90s दे विच जदों इह काम शुरू होया? असल तो जमाना सी इंडिया च WTO दे साइनिंग दी इशू पर चल रही सी और नरसिम्हा राव जी की गवर्नमेंट से ग्लोबलाइजेशन लिबरलाइजेशन प्राइवेटाइजेशन LPG उसके बारे सारा सी और एक वर्किंग ग्रुप ऑन पेटेंट लॉ बनया हुआ सी जिदे च मैं एक एसोसिएट मैंबर बनया उन्होंने नाल जुड़िया डॉक्टर BK कहला हुंदे सी। उत्थों मैनू कुछ खेती की जो कुछ अलग तरह का डिजाइन जिहड़ा हैगा संकट हैगा उहदे बारे समझण का मौका मिला। उस दौरान ही मेरी मुलाकात कुछ ऐसे लोगों ना हुई, मैं टॉक्सिक लिंक्स नाम की ऑर्गनाइजेशन के कॉन्टैक्ट आया, डॉक्टर वंदना शिवा नु मिलया, डॉक्टर सुमन सहाय के कॉन्टैक्ट आया, देवेंद्र शर्मा उस दौरान ही मिलना होया मेरा और एक डॉक्टर TK जोशी उदे सी सेंटर फॉर ऑक्यूपेशन एनवायरमेंट हेल्थ दिल्ली गवर्नमेंट का एक इंस्टीट्यूट सी। उदे विच इन्हें मेरे वास्ते एक नवा पूरा पक्ष खोलिया और मेरे ध्यान च आना शुरू होया कि जो कुछ मैं सामने देख रहा हाँ चीज़ा उस तो बहुत परे दी भी है ने। और उन्होंने दौरान ची मेरे हाथ एक जी किताब आई साइलेंट स्प्रिंग। साइलेंट स्प्रिंग हालांकि तो मैं पूरी नहीं पढ़ पाया पर जिनी पढ़ी मैं उदों तो उन्हें मैंने हिलाया। फिर एक इस तरीके पेस्टिसाइड एक्शन नैटवर्क नाम की एक ऑर्गनाइजेशन हैगी है वह एक मैनू मिलया डाकूमेंट का मिले छोटा जहा ब्रोशर मिल गया जिद अमरीका वियतनाम वार के अमरीका ने यूज किए हर्बिसाइड एजेंट ऑरेंज स्प्रे किया वियतनाम के जंगलों से जी और हर्बिसाइड से क्योंकि वियतनाम के फौजी जंगलों छुपे होंगे और फौजियों मारना चाहते थे वह स्प्रे तो किया जंगलों से पर फौजियों से भी गिरया आम पब्लिक से भी गिरया और ईवन अमेरिकन सोल्जर जे उसे थले लड़ रहे इन्फेंट्री वो भी गिरया
और ਉਹ ਗਿਰਨ ਤੋਂ ਬਾਅਦ 30 ਸਾਲ ਬਾਅਦ ਵੀ ਜਿਹੜੀ ਪੀੜੀ ਜੰਮੀ ਜਿਹੜੀ ਨੂੰ ਥਰਡ ਜਨਰੇਸ਼ਨ ਉਹ ਜਿਹੜੇ ਫੌਜੀ ਉਹਨਾਂ ਦੇ ਬੱਚੇ ਹੋਏ ਜਿਹੜੇ ਉਹਨਾਂ ਦੇ ਅੱਗੇ ਬੱਚੇ ਹੋਏ ਉਹ ਵੀ ਲੂਲੇ ਲੰਗੜੇ ਪੈਦਾ ਹੋਏ ਸੀ ਔਰ ਉਹਨਾਂ 'ਚ ਕੈਂਸਰ ਸੀ ਬਹੁਤ ਤਰ੍ਹਾਂ ਦੀ ਪ੍ਰੋਬਲਮ ਸੀ ਆਲਰੇਡੀ ਉਹ ਵਿਟਨਾਮ ਵਾਰ ਵੈਟਰਨਸ ਦੇ ਬਾਰੇ ਬਹੁਤ ਸਟੱਡੀਜ਼ ਹੈਗੀਆਂ ਅਮਰੀਕਾ 'ਚ ਬਹੁਤ ਮਿਲ ਜਾਂਦੇ ਬੜਾ ਉਹਨੇ ਮੈਨੂੰ ਕਿਹਾ ਮੈਂ ਕਿਹਾ ਯਾਰ ਜੇ ਇਹ ਹਰਬਿਸਾਈਡ 30 ਸਾਲ 35 ਸਾਲ ਪਹਿਲੇ ਵਰਤਿਆ ਇਹ ਅੱਜ ਤੱਕ ਅਸਰ ਕਰ ਰਿਹਾ ਹੈ ਤੇ ਮੈਂ ਵੀ ਆਪਣੇ ਇੱਕ ਮਿੱਤਰ ਫਰੋਜ਼ਪੁਰ ਦੇ ਮੇਰੇ ਹੈਗੇ ਸੀ ਉਹਨਾਂ ਦੀ ਪੈਸਟੀਸਾਈਡ ਦੀ ਦੁਕਾਨ ਸੀ ਮੈਂ ਫੋਨ ਲਾ ਕੇ ਪੁੱਛਿਆ ਕਿ ਭਾਈ ਸਾਹਿਬ ਉਹ ਫਲਾਣਾ ਫਲਾਣਾ ਨਦੀ ਨਾਸ਼ਕ ਵਰਤਦੇ ਹੋ ਹਰਬਿਸਾਈਡ ਕਹਿੰਦੇ ਬਹੁਤ ਵਰਤਦੇ ਆ ਜੀ ਬੱਲੇ ਬੱਲੇ ਪੰਜਾਬ ਬਹੁਤ ਵਰਤਦਾ ਮੈਂ ਕਿਹਾ ਯਾਰ ਤਾਂ ਬੜਾ ਖਤਰਨਾਕ ਹੈ ਬਹੁਤ ਕਾਰਸਿਨੋਜੈਨਿਕ ਹੈ ਕਹਿੰਦੇ ਆ ਤਾਂ ਸਾਨੂੰ ਪਤਾ ਨਹੀਂ ਪਰ ਵਿਕਦਾ ਬੜਾ ਮੈਂ ਕਿਹਾ ਅੱਛਾ ਆਹ ਕਿਉਂ ਹੈ ਕਿ ਮੇਰੇ ਹੱਥ ਇੱਕ ਸਟੇਟ ਹੋਰ ਲਿਸਟ ਆ ਗਈ ਸੀ 30 ਡਜ਼ਨ ਜਾਂ 24 ਟੈਸਟ ਜਿਹੜੇ ਵਰਲਡ ਓਵਰ ਬੈਨ ਸੀ ਮੈਂ ਵੀ ਦੋ ਚਾਰ ਪੁੱਛ ਲਏ ਮੈਂ ਕਿਹਾ ਪੰਜਾਬ ਚ ਮਿਲਦੇ ਨੇ ਉਹਨਾਂ ਕਹਿੰਦੇ ਇੱਕ ਦੋ ਐ ਤਾਂ ਬੈਨ ਹੋ ਗਏ ਇੱਕ ਦੋ ਪਰ ਆ ਪੰਜ ਛੇ ਮਿਲਦੇ ਵਿਖਰੇ ਪਏ ਨੇ ਮੈਂ ਕਿਹਾ ਯਾਰ ਬਾਹਰਲੇ ਮੁਲਕਾਂ 'ਚ ਤਾਂ ਬੈਨ ਹੈ ਕਹਿੰਦੇ ਇੱਥੇ ਤਾਂ ਕੋਈ ਬੈਨ ਬੂਨ ਨਹੀਂ ਹੈਗਾ ਇੱਥੇ ਤਾਂ ਕਿਸਾਨ ਨੂੰ ਜਿੰਨੀ ਡੋਜ਼ ਉਸ ਦੁਗੀ ਤੱਕ ਨਹੀਂ ਵਰਤਦਾ ਇਹਨੇ ਮੈਨੂੰ ਮਜਬੂਰ ਕੀਤਾ ਮੈਂ ਪੰਜਾਬ ਆਇਆ ਪੰਜਾਬ ਦਾ ਸੀ ਮੈਂ ਦਿੱਲੀ ਰਹਿੰਦਾ ਸੀ ਫਿਰੋਜ਼ਪੁਰ ਦਾ ਸੀ ਆਪਣੇ ਘਰ ਆਇਆ ਆਪਣੇ ਇੱਕ ਦੋ ਮਿੱਤਰਾਂ ਨੂੰ ਨਾਲ ਇਕੱਠਾ ਕੀਤਾ ਚਲੋ ਭਾਈ ਅੱਡ-ਅੱਡ ਜਗ੍ਹਾ ਗਏ ਲੋਕਾਂ ਨੂੰ ਮਿਲੇ ਦੁਕਾਨਾਂ 'ਚ ਗਏ ਮੇਰੀ ਪੈਸਟੀਸਾਈਡ ਦੀ ਵਿਕਰੀਆਂ ਸੀ ਮੈਨੂੰ ਯਾਦ ਹੈ ਅਬੋਰ ਫਾਜ਼ਿਲਕਾ ਫਿਰੋਜ਼ਪੁਰ ਬਠਿੰਡਾ ਇਹਨਾਂ ਜਗ੍ਹਾ 'ਤੇ ਅਸੀਂ ਪਟਿਆਲੇ ਇਹਨਾਂ ਜਗ੍ਹਾ 'ਤੇ ਅਸੀਂ ਪੈਸਟੀਸਾਈਡ ਦੁਕਾਨਾਂ ਦੇ ਲੋਕਾਂ ਨਾਲ ਗੱਲ ਕੀਤੀ ਕਿਸਾਨਾਂ ਨਾਲ ਗੱਲ ਕੀਤੀ ਪਤਾ ਲੱਗਿਆ ਵੀ ਇੰਤਹਾ ਪੈਸਟੀਸਾਈਡ ਵਰਤਿਆ ਜਾ ਰਿਹਾ ਮੈਂ ਜਿਹੜੇ ਉਹ ਡਾਕੂਮੈਂਟਸ ਮੇਰੇ ਹੱਥ ਆਏ ਸੀ ਪੈਸਟੀਸਾਈਡ ਨੈਟਵਰਕ ਦੇ ਗ੍ਰੀਨ ਪੀਸ ਦੇ ਕੁਝ ਹੋਰ ਉਹਨੂੰ ਪੜ੍ਹ ਕੇ ਲੱਗਾ ਮੈਂ ਕਿਹਾ ਵੀ ਇਹ ਪੰਜਾਬ ਤਾਂ ਮਰੇਗਾ ਮੈਂ ਉਦੋਂ ਕਹਿਣਾ ਸ਼ੁਰੂ ਕੀਤਾ ਕੁਝ ਲੋਕਾਂ ਨੂੰ ਮੈਂ ਕਿਹਾ ਵੀ ਆਪਾਂ ਨਾ ਵੀ ਆਰ ਹੈਡਿੰਗ ਟੂਵਰਡਸ ਅ ਸਲੋ ਡੈਥ ਇਹ ਪੰਜਾਬ ਮਰੇਗਾ ਐਵੇਂ ਦਾ ਪਾਣੀ ਦੀ ਗੱਲ ਤੇ ਮੈਂ ਗੱਲ ਦੱਸਾਂ ਕਿ ਜਦੋਂ ਪਾਣੀ ਦੇ ਬਾਰੇ ਵੀ ਜੀ ਮੈਂ ਉਦੋਂ ਡਾਕਟਰ ਜੀ ਐਸ ਹੀਰਾ ਦੀ ਇੱਕ ਉਹਨਾਂ ਦੇ ਕੰਟੈਕਟ 'ਚ ਆਇਆ ਤੇ ਜੀ ਐਸ ਹੀਰਾ ਨੇ ਦੱਸਿਆ ਕਿ ਪਾਣੀ ਇਹਨਾਂ ਲੈਵਲ ਥੱਲੇ ਜਾ ਰਿਹਾ ਉੱਥੇ ਇੱਕ ਪੀ ਏ ਯੂ ਦੇ ਵਿੱਚ ਇੱਕ ਇਕੋਲੋਜੀਕਲ ਸੁਸਾਇਟੀ ਦੇ ਪ੍ਰੋਫੈਸਰਾਂ ਦੀ ਉਹਨਾਂ ਦੀ ਕਿਤਾਬ ਆਈ ਸੀ ਛੋਟੀ ਜਿਹੀ ਮੇਰੇ ਹੱਥ ਵਿੱਚ ਆਰਟੀਕਲ ਸੀ ਉਦੋਂ ਤੋਂ ਆਪੋ ਤੇ ਐਂਜੀ ਇੱਕ ਮੈਡਮ ਕਰਨਜੋਤ ਕੌਰ ਬਰਾੜ ਨੇ ਜੀਓਗ੍ਰਾਫੀ ਡਿਪਾਰਟਮੈਂਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹਨਾਂ ਦੀ ਕਿਤਾਬ ਸੀ ਇੰਪੈਕਟਸ ਆਫ ਗ੍ਰੀਨ ਰੈਵੋਲੂਸ਼ਨ ਉਹ ਆ ਉਹਨਾਂ ਦਾ ਪੀ ਐਚ ਡੀ ਥੀਸਿਸ ਸੀ ਉਹਨਾਂ ਦਾ ਇਹਨਾਂ ਚੀਜ਼ਾਂ ਨੇ ਮੈਨੂੰ ਪੰਜਾਬ ਦਾ ਡਾਟਾ ਦਿੱਤਾ ਮੈਂ ਜੋ ਸੋਚ ਰਿਹਾ ਸੀ ਮੈਨੂੰ ਉਹ ਡਾਟਾ ਕਲੈਬੋਰੇਟ ਕਰ ਲਿਆ ਔਰ ਮੈਂ ਫਿਰ ਲੋਕਾਂ ਨਾਲ ਗੱਲ ਕਰਨੀ ਸ਼ੁਰੂ ਕੀਤੀ ਉਹਦੇ ਵਿੱਚ ਫਿਰ ਜਾਣਾ ਸ਼ੁਰੂ ਕੀਤਾ ਔਰ ਇਹ ਜਿਹਨੂੰ ਕਹਿੰਦੇ ਇਹਦੇ ਕੁਛ ਚੀਜ਼ਾਂ ਕੁਛ ਫੈਕਟਸ ਆਏ ਮੇਰੇ ਹੱਥ ਕੁਛ ਮੈਨੂੰ ਇੰਟੂਸ਼ਨ ਵੀ ਸੀ ਮੈਂ ਜਦੋਂ ਪਹਿਲੀ ਵਾਰੀ ਬੋਲਿਆ ਕਿ ਵੀ ਜੇ ਵਿਤਨਾਮ ਕੈਂਸਰ ਬਚ ਸਕਦਾ ਹੈ ਮੈਂ ਅਮਰੀਕਾ ਦੀ ਗੱਲ ਕਰਦਾ ਸੀ ਹੋਰ ਕਿੰਨੀ ਜਗ੍ਹਾ ਦੀ ਗੱਲ ਕਰਦਾ ਸੀ ਜੀ ਤੇ ਪੰਜਾਬ 'ਚ ਕੈਂਸਰ ਫੈਲੇਗਾ ਤੇ ਮੈਨੂੰ ਯਾਦ ਆ ਕਿ ਮੈਨੂੰ ਲੋਕਾਂ ਨੇ ਬੜਾ ਵਿਰੋਧ ਕੀਤਾ ਸੀ ਕਿ ਤੁਹਾਡੇ ਕੋਲ ਕੀ ਫੈਕਟਸ ਹੈਗੇ ਨੇ ਮੈਂ ਇੱਕ ਗੱਲ ਦੱਸਾਂ ਮੈਂ WHO ਦਾ ਇੱਕ ਪਬਲੀਕੇਸ਼ਨ ਦਿੱਲੀ ਤੋਂ ਖਰੀਦਿਆ ਜਿਹੜਾ ਉਹਨਾਂ ਦਾ ਰਿੰਗ ਰੋਡ 'ਚ ਆਫਿਸ ਹੈ WHO ਦਿੱਲੀ 'ਚ ਜੀ ਉਹ ਪੈਸਟੀਸਾਈਡ ਉੱਤੇ ਕਿਤਾਬ ਸੀ ਜੀ ਉਹ ਕਿਤਾਬ ਖਰੀਦ ਕੇ ਮੈਂ ਪੜ੍ਹੀ ਮੈਨੂੰ ਥੋੜੀ ਕਿ ਸਮਝ ਆਈ ਜਿੰਨੀ ਕਿ ਬੜੀ ਟੈਕਨੀਕਲ ਸੀ ਮੇਰੀ ਅੰਗਰੇਜ਼ੀ ਵੀ ਕਮਜ਼ੋਰੀ ਸੀ ਉਹ ਮੈਂ ਸਮਝ ਆ ਗਿਆ ਮੋਟਾ ਮੋਟੀ ਮੈਂ ਕੁਝ ਲੋਕਾਂ ਨਾਲ ਗੱਲਬਾਤ ਕੀਤੀ ਔਰ ਉਹ ਕਿਤਾਬ ਦੀਆਂ ਦੋ ਚਾਰ ਫੋਟੋਕਾਪੀਆਂ ਕਰਾ ਕੇ ਜਿਨ੍ਹਾਂ ਡਾਕਟਰਾਂ ਨੂੰ ਮੈਡੀਕਲ ਡਾਕਟਰ ਨੂੰ ਮੈਂ ਜਾਣਦਾ ਸੀ ਨਾ ਜੀ ਮੈਂ ਉਹਨਾਂ ਕੋਲ ਗਿਆ ਮੈਂ ਕਿਤਾਬ ਦਿੱਤੀ ਕਿ ਜੀ ਦੇਖੋ ਜੀ ਆਹ ਪੈਸਟੀਸਾਈਡ ਦਾ ਅਸਰ ਹੋ ਰਿਹਾ ਹੋਰ ਵੀ ਲਿਟਰੇਚਰ ਇਕੱਠਾ ਕਰ ਲਿਆ ਨਾਲ ਤੇ ਮੇਰੇ ਲਈ ਵੀ ਹੁੰਦਾ ਸੀ ਕਿ ਡਾਕਟਰ ਮੈਂ ਜਾਣਦਾ ਸੀ ਉਹਨਾਂ ਦੇ ਡਾਕਟਰ ਉਮਰ ਮੇਰੇ ਤੋਂ ਬੜੇ ਵੱਡੇ ਸੀ ਮੈਂ ਤਾਂ ਯੰਗ ਦਾ ਹੀ ਬੰਦਾ ਸੀ ਉਦੋਂ ਤੇ ਮੈਨੂੰ ਉਹਨਾਂ ਨੇ ਚਾਹ ਚੂ ਪਲਾਈ ਬੈਠਦਾ ਕਾਕਾ ਠੀਕ ਹੈ ਕਿਤਾਬ ਦੇਖੀ ਸਾਰੀ ਕੀ ਲਾਇਆ ਉਹ ਨਾਲ ਮਰੀਜ਼ ਵੀ ਵੇਖੀ ਜਾਂਦੇ ਸੀ ਮੇਰੀ ਗੱਲ ਸੁਣੀ ਵੀ ਜਾਂਦੇ ਸੀ ਮੈਨੂੰ ਕਹਿੰਦੇ ਅੱਛਾ ਜਾਣ ਲੱਗੇ ਇਹ ਕਿਤਾਬ ਲੈ ਜਾ ਵਾਪਸ ਇਹ ਟਾਈਮ ਨਹੀਂ ਹੈਗਾ ਸਾਡੇ ਕੋਲ ਪੜ੍ਹਨ ਦਾ ਠੀਕ ਹੈ ਨਾ ਤੇ ਬਾਕੀ ਕਹਿੰਦੇ ਇਹ ਤੂੰ ਸਟੱਡੀਆਂ ਲਾਇਆ ਬਾਹਰ ਦੀਆਂ ਪੰਜਾਬ ਦੀ ਕੋਈ ਸਟੱਡੀ ਨਹੀਂ ਔਰ ਮਸਾ ਮਸਾ ਪੰਜਾਬ ਰੋਟੀ ਖਾਣ ਲੱਗਾ ਇੰਡੀਆ ਨੂੰ ਗ੍ਰੀਨ ਰੈਵੋਲੂਸ਼ਨ ਦਿੱਤਾ ਸਾਨੂੰ ਬੜਾ ਮਾਣ ਹੈ ਤੂੰ ਮੈਂ ਪੰਗਾ ਜਾਣਾ ਪਾ ਬਸ ਤੇ ਕਿਸਾਨਾਂ ਨੇ ਕਿਹਾ ਕਿ ਤੁਹਾਡੀ ਖੇਤੀ ਹੈ ਮੈਨੂੰ ਬੋਰ ਤਾਂ ਯਾਦ ਹੈ ਤੁਹਾਡੀ ਖੇਤੀ ਹੈ ਮੈਂ ਕਿਹਾ ਨਹੀਂ ਪਰ ਬਾਬੂ ਤੂੰ ਕੋ ਪੰਗਾ ਲੈਤੇ ਹੋ ਕਿਉਂ ਨੇ ਕਿਹਾ ਦੂਜੇ ਨੂੰ ਉਹ ਬਾਗੜੀ ਭਾਸ਼ਾ ਦੀ ਗੱਲ ਮੈਨੂੰ ਬਾਗੜੀ ਬੋਲਦੇ ਨਾ ਬੋਰ ਉਹਨੇ ਕਿਹਾ ਜਿਹੜੇ ਬੰਦੇ ਨੇ ਇਕੱਠੇ ਕੀਤੇ ਸੀ ਭਾਈ ਇਹਦਾ ਅੱਗਾ ਪਿੱਛਾ ਕੁਛ ਹੈ ਨਹੀਂ ਇਹ ਆਪਾਂ ਨੂੰ ਭੁੱਖੇ ਮਾਰ ਦੇਗਾ ਇਹ ਕਹਿੰਦੇ ਪੈਸਟੀਸਾਈਡ ਨਾ ਵਰਤੋ ਐਵੇਂ ਦੀ ਬੜੀਆਂ ਗੱਲਾਂ ਹੋਈਆਂ ਉਦੋਂ ਔਰ ਲੇਕਿਨ ਮੈਨੂੰ ਲੱਗਦਾ ਕਿ ਲੋਕੀ ਜੁੜਦੇਗੇ ਉਮਿੰਦਰ ਜੀ ਯੂ نو ਇਹ ਚੀਜ਼ ਸੁਣ ਕੇ ਕੋਈ ਹੈਰਾਨੀ ਨਹੀਂ ਹੋ ਰਹੀ ਨਾ ਮੈਨੂੰ ਲੱਗਦਾ ਕੋਈ ਵੀ ਸਾਡੇ ਜੋ ਦਰਸ਼ਕ ਸੁਣ ਰਹੇ ਕਿ ਉਸ ਟਾਈਮ ਇਹੋ ਜੀ ਗੱਲਾਂ ਕਿਉਂ ਲੋਕਾਂ ਨੇ ਇੱਕ ਪਾਸੇ ਰੱਖਤੀਆਂ ਰਾਈਟ ਬਟ ਕੀ ਉਹ ਟਰਨਿੰਗ ਪੁਆਇੰਟ ਸੀਗਾ ਕਿਸ ਕੀ ਚੀਜ਼ ਇੱਦਾਂ ਦੀ ਹੋਈ ਜਿਹਦੇ ਕਰਕੇ ਲੋਕਾਂ ਦਾ ਸੁਭਾਵ ਲੋਕਾਂ ਦੇ ਖਿਆਲਾਤ ਇਸ ਚੀਜ਼ ਨੂੰ ਲੈ ਕੇ ਬਦਲੇ ਮਾੜੇ ਮੋਟੇ ਉਹ ਜਾਂਦੇ ਜੀ ਉਹ 'ਚ ਕੁਦਰਤ ਨੇ ਸਹਾਇਤਾ ਕੀਤੀ ਮੈਂ ਤਾਂ ਕਹਾਂਗਾ ਅਸੀਂ ਰੌਲਾ ਪਾਈ ਜਾਂਦੇ ਸੀ ਸਾਡੇ ਹੱਥ ਤਾਂ ਕੁਛ ਨਹੀਂ ਸੀ
ਉਹ ਰੱਬ ਰੱਬ ਨੂੰ ਲੱਗਾ ਵੀ ਇਹ ਲੱਗੇ ਨੇ ਕੋਈ ਚੰਗਾ ਕੰਮ ਕਰ ਰਹੇ ਆ, ਰੱਬ ਨੇ ਚੰਗਾ ਮੰਨਿਆ, ਉਹ ਹੋ ਗਿਆ। ਹੋਇਆ ਕੀ ਕਿ ਅਸੀਂ ਇਹ ਰੋਲਾ ਲੱਪਾ ਤਾਂ 96 ਤੋਂ ਮੈਂ ਪਾ ਰਿਹਾ ਸੀ, 2002 ਦੇ ਵਿੱਚ ਬਠਿੰਡੇ ਦਾ ਇੱਕ ਪਿੰਡ ਹੈਗਾ ਹਰਕਿਸ਼ਨਪੁਰਾ, ਉਸ ਪਿੰਡ ਨੇ ਆਪਣੇ ਆਪ ਨੂੰ ਦੀਵਾਲੀਆ ਘੋਸ਼ਿਤ ਕਰਤਾ। ਹਾਂਜੀ, ਇਹ ਪਿੰਡ ਪੂਰਾ ਬਿਕਾਊ ਹੈ, ਵਿਲੇਜ ਆਨ ਸੇਲ, ਤੁਸੀਂ ਨੈਟ ਤੇ ਸਰਚ ਕਰੋਗੇ ਨਿਕਲ ਆਏਗਾ ਜੀ, ਹਰਕਿਸ਼ਨਪੁਰਾ। ਮੈਂ ਉੱਥੇ ਪਹੁੰਚਿਆ ਪਿੰਡ ਵਿੱਚ ਆਪਣੇ ਮਿੱਤਰ ਟੀਮ ਲੈ ਕੇ, ਘੁੰਮਿਆ ਫਿਰਿਆ ਆਸ ਪਾਸ, ਉੱਥੇ ਗਿਆ ਦੇਖਿਆ ਤੇ ਮੇਰੇ ਨਾਲ ਜਿਹੜੇ ਹੋਰ ਹੈਗੇ ਸੀ ਉੱਥੇ ਲੋਕ ਇਕੱਠੇ ਹੋਏ ਤੇ ਉਹ ਪਿੰਡ 'ਚ ਬੜਾ ਬੁਰਾ ਹਾਲ ਹੈ, ਪਾਣੀ ਨਹੀਂ ਸੀ ਪਿੰਡ 'ਚ, ਬਿਮਾਰੀ ਸੀ, ਪੈਸਟੀਸਾਈਡ ਵਰਤੂ ਸੀ, ਕਰਜ਼ਾ ਸੀ, ਇਹ ਸਾਰੀ ਗੱਲ ਸੀ। ਇੱਕ ਨਾਲ ਦਾ ਪਿੰਡ ਸੀ ਮੰਡੀ ਖੁਰਦ, ਉੱਥੋਂ ਦੇ ਸਰਪੰਚ ਜਰਨੈਲ ਸਿੰਘ ਮਿਲੇ ਮੈਨੂੰ, ਇੱਕ ਨਾਲ ਦਾ ਪਿੰਡ ਹੋਰ ਸੀ ਵਾਲੀਆਂ ਵਾਲਾ, ਉੱਥੋਂ ਦੇ ਲੋਕ ਮਿਲੇ ਤੇ ਇੱਕ ਰਾਮਨਵਾਸ, ਇਹ ਚਾਰ ਪਿੰਡਾਂ ਦੇ ਲੋਕ ਮਿਲੇ। ਅਸੀਂ ਤਿੰਨਾਂ ਪਿੰਡਾਂ 'ਚ ਗਏ, ਡਾਟਾ ਇਕੱਠਾ ਕੀਤਾ, ਧਿਆਨ 'ਚ ਆਇਆ ਉੱਥੇ ਕੈਂਸਰ ਵੱਧ ਰਿਹਾ, ਲੋਕੀਂ ਦੇ ਕੈਂਸਰ ਵੱਧ ਰਿਹਾ ਜੀ ਇੱਥੇ। ਮੈਂ ਕਿਹਾ ਅੱਛਾ। ਫਿਰ ਨਾਲ ਦਾ ਇੱਕ ਪਿੰਡ ਹੋਰ ਸੀ ਚੱਠੇ ਵਾਲਾ, ਉਹਦੀ ਦੱਸ ਪਈ ਵੀ ਉੱਥੇ ਕੈਂਸਰ ਵੀ ਹੈਗਾ, ਲੋਕੀ ਦੱਸਣ ਦੇ ਅੱਗੇ ਤੋਂ ਅੱਗੇ ਕਿ ਬਾਈ ਉੱਥੇ ਵੀ ਬੜਾ ਹੈਗਾ ਜੀ। ਫਿਰ ਜੱਜਲ ਪਿੰਡ ਦੀ ਗੱਲ ਕਿਸੇ ਨੇ ਕੀਤੀ, ਜੱਜਲ ਮਲਕਾਨਾ ਗਿਆਨਾ ਇਹ ਪਿੰਡਾਂ ਦੀ ਗੱਲ ਆਈ ਤੇ ਉਹ ਤਲਵੰਡੀ ਸਾਹਿਬ ਦੇ ਨੇੜੇ ਨੇ। ਮੈਂ ਫਿਰ ਜੱਜਲ ਵੀ ਚਲਾ ਗਿਆ, ਉੱਥੇ ਉੱਥੇ ਇੱਕ ਮਾਸਟਰ ਜਰਨੈਲ ਸਿੰਘ ਮਿਲ ਗਏ, ਸਕੂਲ ਮਾਸਟਰ ਸੀ, ਤੇ ਮੈਂ ਇਕੱਠਾ ਕੀਤਾ ਤੇ ਕਿਸੇ ਨੂੰ ਪੁੱਛਿਆ ਵੀ ਇੱਥੇ ਕੈਂਸਰ ਹੈਗਾ, ਉਹ ਕਹਿੰਦਾ ਜੀ ਸਾਨੂੰ ਤਾਂ ਜ਼ਿਆਦਾ ਪਤਾ ਨਹੀਂ, ਇੱਕ ਕਮਲਾ ਦਾ ਮਾਸਟਰ ਹੈਗਾ ਤੇ ਉਹ ਸਕੂਲ ਪੜ੍ਹਾਉਂਦਾ ਤੇ ਉਹ ਕੈਂਸਰ ਦੀ ਗੱਲ ਕਰਦਾ, ਉਹਦੇ ਕੋਲ ਚਲੇ ਜਾਓ। ਆਪਾਂ ਅਸੀਂ ਮਾਸਟਰ ਜੀ ਕੋਲ ਪਹੁੰਚ ਗਏ, ਉਹ ਮਾਸਟਰ ਜੀ ਮਿਲੇ ਤੇ ਉਹ ਸਾਨੂੰ ਲੱਗਾ ਪਾਗਲ ਨੂੰ ਪਾਗਲ ਮਿਲਿਆ, ਕਰਕਰ ਲੰਬੇ ਹੱਥ, ਸਾਡੇ ਤੋਂ ਵੀ ਅੱਗੇ ਸੀ ਦੋ ਕਦਮ। ਉਹ ਕਹਿੰਦੇ ਮੈਂ ਤਾਂ ਰਜਿਸਟਰ ਬਣਾਇਆ ਹੋਇਆ। ਮੈਂ ਕਾਹਦਾ ਰਜਿਸਟਰ ਬਣਾਇਆ? ਉਹ ਕਹਿੰਦੇ ਮੇਰੇ ਪਿੰਡ 'ਚ ਜਿੰਨੀਆਂ ਕੈਂਸਰ ਡੈਥ ਹੋਈਆਂ ਨੇ ਉਸਦੀ ਲਿਸਟ ਬਣਾਈ ਹੋਈ ਹੈ ਆਸ ਪਾਸ ਦੇ ਪਿੰਡਾਂ ਦੀ। ਮੈਂ ਕਿਵੇਂ ਬਣਾਈ? ਉਹ ਕਹਿੰਦੇ ਵੀ ਕੀ ਹੋਇਆ ਕਿ ਬਈ ਜਿਵੇਂ ਡੈਥ ਹੋ ਗਈ ਕਿਸੇ ਦੀ, ਸ਼ਮਸ਼ਾਨ ਘਾਟ ਜਾਂਦੇ ਸੀ ਤਾਂ ਤੁਸੀਂ ਗੱਲ ਕਰਦੇ ਵੀ ਇਹਦੇ ਕੈਂਸਰ ਨਾਲ ਡੈਥ ਹੋ ਗਈ। ਕਹਿੰਦੇ 10-15 ਦਿਨ ਬਾਅਦ ਇੱਕ ਹੋਰ ਡੈਥ ਹੋਈ, ਫਿਰ ਸ਼ਮਸ਼ਾਨ ਘਾਟ ਇਕੱਠੇ ਹੋਏ, ਉਹਦੀ ਵੀ ਕੈਂਸਰ ਡੈਥ ਹੋ ਗਈ। ਉਹ ਕਹਿੰਦੇ ਜਿਹੜਾ 4-5 ਜਗ੍ਹਾ ਹੋਇਆ ਔਰ ਆਸ ਪਾਸ ਦੇ ਆਂਢ ਗੁਆਂਢ ਪਿੰਡ 'ਚ ਵੀ ਹੋਇਆ ਕਿ ਜਿਹੜੀ ਡੈਥ ਹੋਈ ਉਹ ਕੈਂਸਰ ਨਾਲ ਹੋ ਰਹੀ ਹੈ, ਇੰਝ ਕੁਛ ਗੱਲਾਂ ਹੋ ਗਈਆਂ। ਮਾਸਟਰ ਜੀ ਦਿਮਾਗ ਠਣਕਿਆ, ਉਹਨਾਂ ਨੂੰ ਫੁਰਨਾ ਆ ਗਿਆ, ਦਿਮਾਗ ਕਹਿੰਦੇ ਫੁਰ ਗਈ ਗੱਲ। ਉਹ ਕਹਿੰਦੇ ਯਾਰ ਇਹ ਕੈਂਸਰ ਵਾਲੇ ਬੜੇ ਨੇ, ਉਹਨਾਂ ਨੇ ਲਿਸਟ ਬਣਾਉਣੀ ਸ਼ੁਰੂ ਕਰਤੀ। ਉਹ ਲਿਸਟ ਬਣਾਈ ਤੇ ਜਦੋਂ ਲਿਸਟ ਬਣਾਈ ਤੇ ਉਹ ਲਿਸਟ ਨੂੰ ਸਾਰਿਆਂ ਨੂੰ ਸ਼ੇਅਰ ਕੀਤੀ, ਅਸੀਂ ਵੀ ਸਮਝ ਰਹੇ ਸੀ। ਉਸੇ ਵੇਲੇ ਹੀ ਪੰਜਾਬ ਦਾ ਇਲੈਕਸ਼ਨ ਹੋ ਕੇ ਹਟਿਆ ਸੀ ਤੇ ਅਮਰਿੰਦਰ ਸਿੰਘ ਜੀ ਦੀ ਸਰਕਾਰ ਆਈ ਸੀ, ਕੈਪਟਨ ਸਾਹਿਬ ਨੇ ਪਹਿਲੀ ਵਾਰੀ ਸਰਕਾਰ ਬਣਾਈ ਸੀ। ਜੀਤ ਮਹਿੰਦਰ ਸਿੱਧੂ ਤਲਵੰਡੀ ਸਾਹਿਬ ਦਾ MLA ਬਣਿਆ ਸੀ, ਔਰ ਜੀਤ ਮਹਿੰਦਰ ਸਿੱਧੂ ਜਿਹੜੇ ਨੇ ਉਹ ਧੰਨਵਾਦ ਦਾ ਦੌਰਾ ਕਰਨ ਜੱਜਲ ਪਿੰਡ ਪਹੁੰਚੇ। ਉਹ ਧੰਨਵਾਦ ਦਾ ਦੌਰਾ ਕਰਨ ਜੱਜਲ ਪਹੁੰਚੇ ਤੇ ਮਾਸਟਰ ਜੀ ਨੇ ਫੜ ਲਿਆ ਉਹਨੂੰ ਤੇ ਉਹ ਤਾਂ ਠੀਕ ਹੈ, ਇੱਕ ਲਿਸਟ ਹੈਗੀ, ਇਹਨੇ ਇੱਕ ਬੰਦੇ ਕੈਂਸਰ ਨਾਲ ਮਰ ਗਏ ਨੇ, ਤੂੰ ਕੈਂਸਰ ਦਾ ਕੁਛ ਕਰ। ਮੈਨੂੰ ਨਹੀਂ ਪਤਾ ਜੀਤ ਮਹਿੰਦਰ ਸਿੱਧੂ ਸਾਹਿਬ ਨੂੰ ਕਿੰਨਾ ਕੁ ਸਮਝਿਆ ਕਿੰਨਾ ਸਮਝਿਆ, ਪਰ ਉਹਨਾਂ ਦੇ ਨਾਲ ਇੱਕ ਪੱਤਰਕਾਰ ਸੀ, ਉਹਨੇ ਉਹ ਲਿਸਟ ਪਕੜ ਲਈ। ਕਹਿੰਦਾ ਯਾਰ ਦੇਖ ਕੀ ਹੈਗਾ ਤੇਰੇ ਕੋਲ? ਉਹਨੇ ਕੁਛ ਨਾਮ ਨੂੰ ਨੋਟ ਕੀਤੇ ਤੇ ਉਹਨੇ ਅਖਬਾਰ 'ਚ ਖਬਰ ਛਾਪਤੀ। ਉਹ ਅਸੀਂ ਵੀ ਰੌਲਾ ਪਾ ਰਹੇ ਸੀ, ਅਸੀਂ ਆਲਰੇਡੀ ਬੋਲ ਚੁੱਕੇ ਸੀ ਕੈਂਸਰ ਵੱਧ ਰਿਹਾ, ਕੈਂਸਰ ਵੱਧ ਰਿਹਾ। ਉਹ ਚੀਜ਼ਾਂ ਜਿਹਨੂੰ ਕਹਿੰਦੇ ਇਕੱਠੀਆਂ ਹੋ ਗਈਆਂ, ਉਹ ਇਕੱਠੀਆਂ ਹੋ ਕੇ ਦਬਾਅ ਬਣਿਆ, ਔਰ ਅਸੀਂ ਚਿੱਠੀ ਲਿਖਣੀ ਸ਼ੁਰੂ ਕੀਤੀ, ਮੁੱਖ ਮੰਤਰੀ ਨੂੰ ਚਿੱਠੀ ਲਿਖੀ, ਪਰਵਿੰਦਰ ਨੇ ਵੀ ਕਿਹਾ, ਜੀਤ ਮਹਿੰਦਰ ਸਿੱਧੂ ਨੇ ਜਾ ਕੇ ਉਹਨਾਂ ਨੂੰ ਗੱਲ ਕੀਤੀ ਅਮਰਿੰਦਰ ਸਿੰਘ ਜੀ ਨੇ, ਔਰ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਸਟੱਡੀ ਆਰਡਰ ਕਰਤੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੂੰ ਕਿ ਕੈਂਸਰ ਕਿਉਂ ਵੱਧ ਰਿਹਾ ਤਲਵੰਡੀ ਸਾਹਿਬ। ਪੋਲੂਸ਼ਨ ਕੰਟਰੋਲ ਬੋਰਡ ਨੇ PGI ਚੰਡੀਗੜ੍ਹ ਨੂੰ ਆਰਡਰ ਦੇ ਦਿੱਤਾ ਡਿਪਾਰਟਮੈਂਟ ਕਮਿਊਨਿਟੀ ਮੈਡੀਸਨ ਨੂੰ ਕਿ ਤੁਸੀਂ ਕੈਂਸਰ ਵੱਧ ਰਿਹਾ ਇਹਦੀ ਸਟੱਡੀ ਕਰੋ, ਔਰ ਉਹ ਸਟੱਡੀ ਹੋਈ। ਇਹਦੇ ਕਰਕੇ ਕੀ ਹੋਇਆ ਕਿ ਸਾਨੂੰ ਇੱਕ ਤਾਕਤ ਮਿਲੀ, ਅਸੀਂ ਜਿਹੜੀ ਗੱਲ ਕਹਿੰਦੇ ਸੀ ਉਹਨੂੰ ਉਹ ਸਬਸਟੈਂਸ਼ੀਏਟ ਹੋ ਗਈ। ਉਸੇ ਵੇਲੇ ਗ੍ਰੀਨ ਪੀਸ ਦੀ ਇੱਕ ਸਟੱਡੀ ਅਸੀਂ ਕੀਤੀ ਤਲਵੰਡੀ ਸਾਹਿਬ ਦੇ ਏਰੀਏ ਦੇ ਵਿੱਚ ਕਿ ਤਲਵੰਡੀ ਸਾਹਿਬ ਜ਼ਿਆਦਾ ਪੈਸਟੀਸਾਈਡ ਵਰਤਿਆ ਜਾਂਦਾ ਔਰ ਆਨੰਦਪੁਰ ਸਾਹਿਬ ਬਹੁਤ ਘੱਟ ਨਾ ਮਾਤਰਾ ਦਾ ਪੈਸਟੀਸਾਈਡ ਵਰਤਿਆ ਜਾਂਦਾ। ਦੋਨਾਂ ਦੇ ਅਸੀਂ ਤਿੰਨ ਤਿੰਨ ਪਿੰਡ ਲਿੱਤੇ, ਤਿੰਨ ਤਿੰਨ ਪਿੰਡਾਂ ਦੇ ਜਿਹੜੇ ਛੋਟੇ ਬੱਚੇ ਨੇ, ਦੋ ਤਿੰਨ ਏਜ ਗਰੁੱਪ ਸੀ, ਉਹਨਾਂ ਦਾ ਬਾਡੀ ਮੈਕੇਨਿਜ਼ਮ, ਬਾਡੀ ਮੋਟਰ ਕੋਆਰਡੀਨੇਸ਼ਨ, ਬ੍ਰੇਨ ਕੋਆਰਡੀਨੇਸ਼ਨ ਕਹਿੰਦੇ ਨੇ, ਐਫੀਸ਼ੀਐਂਸੀ, ਇਮੀਡੀਏਟ ਮੈਮੋਰੀ ਰੀਕਾਲ, ਇਹ ਕੋਈ ਟੈਸਟ ਕੀਤੇ ਉਹਨਾਂ ਦੇ, ਪਤਾ ਲੱਗਾ ਤਲਵੰਡੀ ਸਾਬੋ ਜਿੱਥੇ ਸਭ ਤੋਂ ਜ਼ਿਆਦਾ ਪੈਸਟੀਸਾਈਡ ਵਰਤਿਆ ਜਾਂਦਾ ਹੈ, ਉਹਨਾਂ ਦੇ ਬੱਚੇ ਬਹੁਤ ਪਿੱਛੇ ਨੇ। ਅਮਰੀਕਾ ਦਾ, ਵੀਅਤਨਾਮ ਦਾ, ਹੋਰ ਸੱਜੇ ਖੱਬੇ ਇੰਗਲੈਂਡ ਵਗੈਰਾ ਦਾ ਸੀ,
ਜਰਮਨ ਦਾ ਸੀ ਉਹ ਲੋਕੀ ਨਹੀਂ ਮੰਨਦੇ ਸੀ ਜੀ ਉਹ ਹੈ ਪੀ ਯੂ ਵਾਲਿਆਂ ਨੇ ਮੈਨੂੰ ਭਜਾਤਾ ਸੀ ਠੀਕ ਹੈ ਨਾ ਵੀ गवर्नमेंटल डोमेस्टिक ऑर्गेनाइजेशन जो इंडिया विच काम करी उन्होंने होन डाटा होने तो बावजूद की कुछ कम होया की कम हो रहा है कोई सुलझाव कोई इंप्रूवमेंट इन मसलावां दे विच वेखन नूं मिल रही है एक होर छोटी जी ब्रेक लई इत्थे रुकदे हां अरमिंदर सिंह दत्त जी साढ़े नाल जुड़े हैं इस तरह जुड़े रहो व्यूअर्स तुसी भी साढ़े नाल जुड़ सकते हो गल जारी रहेगी ब्रेक तो उस पार ब्रेक तो बाद मुड़ हाजिर हो गल हो रही है ऑरगैनिक फार्मिंग दी कि जिथे अज किसान ते खेतीबाड़ी हर एक दे मतलब टॉप ऑफ माइंड हैगी साढ़े इस मंच ते तां लगातार इस मुद्दे नूं लैके गल हुंदी रहिंदी है भावें किसान मोर्चे नूं लैके होए या ओवरऑल इंडस्ट्री नूं लैके होए इंडिया दी एग्रीकल्चर क्राइसिस नूं लैके होए या किस तरह पंजाब ने ये तुसीं कह लो पिछले 50-60 ईयर्स तो इस चीज़ नूं ये बेड़ा चुकिया भी है ते अज ओदी कीमत भी पे कर रहा है इस टॉपिक ते साडे नाल गल करन लई सानूं जॉइन कर रहे हैं उमिंदर दत्त जी पंजाब तो जो कि एग्जैक्यूटिव डायरैक्टर हैं खेती विरासत मिशन दे एक संस्था जो लगभग 30 सालों तो इस एरिया दे विच काम कर रही है एक बार फिर उमिंदर जी तुहाडा प्रोग्राम दे विच स्वागत उमिंदर जी तुसी सानूं थोड़ी जी उन स्ट्रगल्स बारे दस्या कि जदों शुरू शुरू दे विच तुसी एक पत्रकार एक राइटर एक कवि क्रिएटिव सोल तो एक एक्टिविस्ट एक एनवायरमेंटलिस्ट एक ऑर्गेनाइजर दा रोल अपनाया कि कुछ तुहानूं ऑब्सटिकल्स फेस करने पे बट अज ये जो डिस्कशन साडे टॉपिक्स चल रहे काफ़ी मतलब कॉमन है लोग इन चीज़ों तो पिछे नहीं हटते उन्होंने नाई नहीं करते डिसमिस नहीं करते सुलझाव की गल अजक हो रही है सो यू नो प्लेन एंड सिंपल जो ऑरगैनिक फार्मिंग की गल आती है अज की डेट दे विच सब तो पहले तो कि ये एक एकनोमिकली सस्टेनेबल मॉडल हैगा कि एक एवरेज फार्मर किसान इस चीज़ नूं अपना के सरवाइव कर सकता है इंडिया की करंट इकोनमी दे विच जी बहुत ही अच्छा सवाल है बिल्कुल कर सकता है दो तथ्य ख्याल रखो पहले तो क्या है कि केमिकल खेती दे नाल किसान जो सरवाइव कर रहा है वो ऐसा ही है कि तुहाड़ा बंदा अस्पताल पिया होवे उन्हूं ब्लड चढ़ता होवे ग्लूकोस लग्या होवे वेंटिलेटर लग्या होवे तो डॉक्टर कहे कि मरीज तुहाड़ा जिंदा है कि मरीज तुहाड़ा ठीक है यह केमिकल खेती वाला किसान उवें ही है और वो करजे थले होंदा है वो टॉक्सिसिटी खुद झेलदा है दूजियां नूं दिंदा है उहदी जमीन लगातार बंजर हुंदी हुंदी है और लगातार उहदा पानी खत्म हो रहा और एक गल समझ लो पूरे इंडिया च देख लो पंजाब च देख लो एक कॉमन फैक्टर है कॉमन फिनोमिना कि पंजाब के जिहड़े पंज जिलिआं च सब तो ज़्यादा पेस्टिसाइड वरते जाते हैं पंजाब की 80% खुदकशियां उन्होंने जिले च पांच या छह जिले जिहड़े पंजाब दे इट्स ऑल कनेक्टेड ये सारी चीजें कनेक्टेड है भावे वो खुदकुशियां हो इकॉनमी हो पेस्टिसाइड वरता जाता जी कंडी दे एरिया च कंडी दे एरिया च जी उत्थे एक भी किसान ने खुदकुशी नहीं की अच्छा जी पंजाब तो बाद हरियाणा च वही पैटर्न है मध्य प्रदेश च वही पैटर्न है महाराष्ट्र जिन्होंने विदर्भ कहते हैं पूरे महाराष्ट्र का सब तो ज्यादा पेस्टिसाइड विदर्भ च इस्तेमाल किया जाता है और विदर्भ इज नोन एज द कैंसर सुसाइड बेल्ट ठीक है तेलंगाना अलग स्टेट बन गया हूं तक पर तेलंगाना का भी वही हाल से ईवन बाकी आंध्र प्रदेश भी थले तक तमिलनाडु तक वो हाल है और तुम सज्जे खब्बे बाकी इंडिया च देख लो उड़ीसा च पेस्टिसाइड बहुत घट वरता जाता है तो फार्मर सुसाइड घट है ਤੁਸੀਂ ਅਸਾਮ ਵੱਲ ਚਲੇ ਜਾਓ ਫਾਰਮਰ ਸੁਸਾਈਡ ਹੈ ਹੀ ਨਹੀਂ ਜੀ ਗੁਜਰਾਤ ਸੋ ਇਹ ਜਿਹੜੀ ਚੀਜ਼ ਹੈਗੀਆਂ ਨੇ ਇਹਦਾ ਕੋਰਿਲੇਸ਼ਨ ਸਿੱਧਾ ਹੈ ਪਹਿਲੀ ਗੱਲ ਸੋ ਉਹਨੂੰ ਚੈੱਕ ਕਰੀਏ ਵੱਲ ਦੂਜਾ ਜਿਹੜਾ ਆਰਗੈਨਿਕ ਫਾਰਮਰ ਹੈ ਉਹ ਸੈਲਫ ਸਸਟੇਨਿੰਗ ਹੈ ਔਰ ਅਸੀਂ ਪਹਿਲੀ ਗੱਲ ਤਾਂ ਕਹਿੰਦੀ ਹੈ ਕਿ ਸਾਨੂੰ ਸਿਸਟਮ ਖੜੇ ਕਰਨੇ ਪੈਣਗੇ ਸਾਡੇ ਬਹੁਤ ਕਿਸਾਨ ਨੇ ਜਿਹੜੇ 4 ਏਕੜ ਦੇ ਨੇ 5 ਏਕੜ ਦੇ ਨੇ
ਉਹ ਖੁਸ਼ਹਾਲ ਹੋਣ ਨਾ ਹੋਣ ਉਹਨਾਂ ਤੇ ਕਰਜ਼ਾ ਨਹੀਂ ਹੈ ਦੇ ਆਰ ਨੋਟ ਬਾਉਂਡ ਟੂ ਕਮਿਟ ਸੁਸਾਈਡ ਜੀ ਇਹ ਇੱਕ ਵੱਡੀ ਗੱਲ ਹੈ ਦੂਜੀ ਗੱਲ ਜਿਹੜੀ ਹੋਰ ਹੈ ਉਹਨਾਂ ਦੇ ਘਰ ਸਭ ਕੁਛ ਔਰਗੈਨਿਕ ਆਉਂਦਾ ਹੈ ਉਹ ਸਾਲ ਦੇ ਵਿੱਚ ਲਗਭਗ 100 ਤਰ੍ਹਾਂ ਦੀ ਚੀਜ਼ਾਂ ਉਗਾਉਂਦੇ ਨੇ ਤੇ ਖਾਂਦੇ ਨੇ ਜਿਹੜੀਆਂ ਕਿ ਔਰਗੈਨਿਕ ਹੁੰਦੀਆਂ ਨੇ ਜੀ ਉਹਨਾਂ ਦੇ ਘਰ ਦੀ ਇਨ ਹਾਊਸ ਫੂਡ ਸਿਕਿਉਰਿਟੀ ਨਿਊਟ੍ਰੀਸ਼ਨਲ ਸਿਕਿਉਰਿਟੀ ਸੁਪਰਬ ਹੈ ਔਰ ਉਹ ਕਿਸਾਨ ਜਿਹੜਾ ਹੈਗਾ ਹੈ ਉਹਦਾ ਗੁੜ ਆਪਣਾ ਉਹਦਾ ਸਰੋਂ ਦਾ ਤੇਲ ਆਪਣਾ ਅਲਸੀ ਦਾ ਤੇਲ ਆਪਣਾ ਸਬਜ਼ੀਆਂ ਆਪਣੀਆਂ ਦਾਲਾਂ ਆਪਣੀਆਂ ਚੌਲ ਆਪਣੇ ਕਣਕ ਆਪਣੀ ਜੀ ਫਲ ਆਪਣੇ ਮਸਾਲੇ ਉਹਦੇ ਆਪਣੇ ਮਿਲਟਸ ਉਹਦੇ ਆਪਣੇ ਟਰਾਲੀਆਂ ਭਰਦੇ ਹੋ ਜਾਂ ਫਿਰ ਉਹਦੇ ਨਾਲ ਆੜਤੀ ਦਾ ਘਰ ਭਰਦੇ ਹੋ ਪੈਸਟੀਸਾਈਡ ਕੰਪਨੀਆਂ ਦਾ ਘਰ ਭਰਦੇ ਹੋ ਡਾਕਟਰਾਂ ਦਾ ਘਰ ਹਸਪਤਾਲਾਂ ਦਾ ਘਰ ਭਰਦੇ ਹੋ ਜੀ ਸੋ ਇਹਦੀ ਇਕਨੋਮਿਕਸ ਨੂੰ ਤੁਸੀਂ ਤੁਸੀਂ ਆੜਤੀਏ ਤੁਸੀਂ ਆੜਤੀਏ ਦੀ ਗੱਲ ਕੀਤੀ ਉਮਿੰਦਰ ਜੀ ਤੁਸੀਂ ਆੜਤੀਏ ਦੀ ਗੱਲ ਕੀਤੀ ਇਸ ਆਰਗੈਨਿਕ ਫਾਰਮਿੰਗ ਮਾਡਲ ਦੇ ਵਿੱਚ ਇੱਕ ਆੜਤੀਏ ਦਾ ਰੋਲ ਕੀ ਬਣਦਾ ਹੈ ਇੱਕ ਆੜਤੀਏ ਇੱਕ ਮਿਡਲਮੈਨ ਹੈਗਾ ਵੀ ਜਾਂ ਕੋਈ ਨਵੇਂ ਤੌਰ ਤੇ ਇਹ ਕੰਜ਼ਿਊਮਰ ਤੱਕ ਇਹ ਚੀਜ਼ ਪਹੁੰਚ ਸਕਦੀ ਹੈ ਹਾਊ ਡਜ਼ ਐਨ ਆੜਤੀਆ ਫਿਟ ਇਨ ਨਹੀਂ ਆੜਤੀਏ ਦਾ ਰੋਲ ਇਹਦੇ 'ਚ ਤਾਂ ਨਹੀਂ ਹੈਗਾ ਕਿਉਂਕਿ ਇਹ ਆਮ ਮੰਡੀ 'ਚ ਨਹੀਂ ਜਾਂਦੀ ਇਹਦੇ ਆਪਣੇ ਅਲੱਗ ਬਾਜ਼ਾਰ ਨੇ ਖੇਤੀ ਵਿਰਾਸਤ ਮਿਸ਼ਨ ਵੀ ਐਵੇਂ ਦੇ ਬਾਜ਼ਾਰ ਚਲਾਉਂਦਾ ਸਰਕਾਰ ਨੇ ਵੀ ਸ਼ੁਰੂ ਕੀਤੇ ਨੇ ਹੋਰ ਵੀ ਜਥੇਬੰਦੀਆਂ ਨੇ ਜਿਹੜੀਆਂ ਐਵੇਂ ਦੇ ਬਾਜ਼ਾਰ ਸ਼ੁਰੂ ਕਰ ਚੁੱਕੀਆਂ ਨੇ ਲੋਕਾਂ ਨੇ ਪ੍ਰਾਈਵੇਟ ਵੈਂਚਰ ਵੀ ਖੜੇ ਕੀਤੇ ਨੇ ਉਹ ਆੜਤੀਏ ਦਾ ਵਿੱਚ ਨਹੀਂ ਹੈਗਾ ਰੋਲ ਉਹਦਾ ਕਿਸਾਨ ਕੰਜ਼ਿਊਮਰ ਨੂੰ ਸਿੱਧਾ ਵੇਚਦਾ ਜੀ ਹਾਂ ਹੁਣ ਕੁਝ ਕੰਪਨੀਆਂ ਆਈਆਂ ਨੇ ਜਿਹੜੀਆਂ ਖਰੀਦ ਰਹੀਆਂ ਨੇ ਵੱਡੇ ਪੈਮਾਨੇ ਤੇ ਉਹ ਅਲੱਗ ਅਲੱਗ ਹੀ ਹੈ ਪਰ ਆੜਤੀ ਉਹਦੇ 'ਚ ਨਹੀਂ ਹੈਗਾ ਜੀ ਇਹਦੀ ਜਿਹੜੀ ਇਕਨੋਮਿਕਸ ਹੈਗੀ ਹੈ ਇਹਦੇ 'ਚ ਇਕਨੋਮਿਕਸ ਨੂੰ ਦੇਖਣਾ ਪਏਗਾ ਕਿ ਅੱਛਾ ਭਾਅ ਮਿਲਦਾ ਹੈ ਹਰ ਚੀਜ਼ ਅੱਛਾ ਭਾਅ ਮਿਲਦਾ ਹੈ ਕਿਸਾਨ ਨੂੰ ਮਿਹਨਤ ਕਰਨੀ ਪਏਗੀ ਸਾਡੀ ਜਿਹੜੀ ਕਣਕ ਹੈ ਉਹ ਲਗਭਗ 3500 ਰੁਪਏ ਕੁਇੰਟਲ ਮਿਨੀਮਮ ਤੋਂ ਸ਼ੁਰੂ ਹੋ ਕੇ 4500 ਰੁਪਏ ਕੁਇੰਟਲ ਤੱਕ ਜਾਂਦੀ ਹੈ ਹਰ ਚੀਜ਼ ਦਾ ਭਾਅ ਠੀਕ ਹੈ ਬਾਜ਼ਾਰ 'ਚ ਔਰਗੈਨਿਕ ਦਾ ਅਤੇ ਉਹ ਵਿਕਦਾ ਹੈਗਾ ਲੇਕਿਨ ਮਾਰਕੀਟਿੰਗ ਲਈ ਸਪੋਰਟ ਦੀ ਵੀ ਲੋੜ ਹੈਗੀ ਹੈ ਤੁਸੀਂ ਇਹ ਜਿਹੜਾ ਸਮਾਜ ਜਿਹੜਾ ਹੈਗਾ ਹੈ ਇਕੱਲਾ ਕਿਸਾਨ ਜ਼ਿੰਮੇਦਾਰ ਨਹੀਂ ਹੈ ਨਾ ਜੀ ਜ਼ਹਿਰ ਖਤਮ ਕਰਨੀ ਅਗਰ ਖੁਰਾਕ 'ਚ ਜ਼ਹਿਰ ਹੈ ਕਿਉਂਕਿ ਖੇਤਾਂ 'ਚ ਜ਼ਹਿਰ ਸਹੀ ਅਤੇ ਖੁਰਾਕ 'ਚ ਜ਼ਹਿਰ ਗਿਆ ਖੁਰਾਕ 'ਚ ਜ਼ਹਿਰ ਗਿਆ ਤਾਂ ਤੁਹਾਡੇ ਸਰੀਰ 'ਚ ਜ਼ਹਿਰ ਆਇਆ ਅਤੇ ਤੁਸੀਂ ਕੈਂਸਰ ਹਸਪਤਾਲ ਪਹੁੰਚ ਗਏ ਜਾਂ ਰੀਪ੍ਰੋਡਕਟਿਵ ਕ੍ਰਾਈਸਿਸ ਪੰਜਾਬ 'ਚ ਹੋ ਗਿਆ ਜੀ ਕੈਂਸਰ ਤਾਂ ਛੱਡੋ ਪੰਜਾਬ 'ਚ ਰੀਪ੍ਰੋਡਕਟਿਵ ਹੈਲਥ ਦਾ ਸਭ ਤੋਂ ਵੱਡਾ ਕ੍ਰਾਈਸਿਸ ਹੈ ਐਬਸੋਲੂਟਲੀ ਹੁਣ ਇਹ ਜਿਹੜੀ ਕ੍ਰਾਈਸਿਸ ਹੈ ਇਕੱਲੇ ਕਿਸਾਨ ਦੀ ਜ਼ਿੰਮੇਵਾਰੀ ਨਹੀਂ ਹੈ ਨਾ ਜੀ ਸਮਾਜ ਦੀ ਵੀ ਹੈਗੀ ਜੀ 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 ਉਮਿੰਦਰ ਜੀ ਨੂੰ ਅੱਗੇ ਆ ਕੇ ਕਿਸਾਨ ਨੂੰ ਮਾਰਕੀਟ ਆਫਰ ਕਰਨੀ ਚਾਹੀਦੀ ਬਿਲਕੁਲ ਉਮਿੰਦਰ ਜੀ ਤੁਸੀਂ ਸਮਾਜ ਹਾਂਜੀ ਇਕੱਲ ਮੈਂ ਕਹਿ ਦਵਾਂ ਜੀ ਕਿਸਾਨ ਲੋਕਾਂ ਦੇ ਕੋਲ ਫੈਮਿਲੀ ਡਾਕਟਰ ਨੇ ਫੈਮਿਲੀ ਫਾਰਮਰ ਹੋਣੇ ਚਾਹੀਦੇ ਹੈ ਇੰਟਰਸਟਿੰਗ ਇੰਟਰਸਟਿੰਗ ਪੁਆਇੰਟ ਯੂ ਨੋ ਇੱਥੇ ਵਾਂਸ ਅਗੇਨ ਅਗਰ ਆਪਾਂ ਜੋ ਯੂ ਨੋ ਇੱਕ ਐਨ ਆਰ ਆਈ ਦਾ ਐਕਸਪੀਰੀਅੰਸ ਹੈ ਪਰਸਪੈਕਟਿਵ ਹੈ ਅਗਰ ਆਪਾਂ ਉਹਨੂੰ ਲੈ ਕੇ ਚੱਲੀਏ ਖਾਸ ਕਰਕੇ ਯੂ ਐੱਸ ਨੌਰਥ ਅਮੈਰੀਕਾ ਦੇ ਵਿੱਚ ਯੂਰਪ ਦੇ ਵਿੱਚ ਵੀ ਇਹ ਚੀਜ਼ ਬਹੁਤ ਵੱਡੇ ਲੈਵਲ 'ਤੇ ਵੇਖਣ ਨੂੰ ਮਿਲਦੀ ਹੈ ਔਰਗੈਨਿਕ ਇੱਕ ਬਹੁਤ ਹੀ ਵੈਲ ਮਾਰਕੀਟਿਡ ਵੈਲ ਪ੍ਰਮੋਟਿਡ ਕੌਨਸੈਪਟ ਬਣ ਗਿਆ ਲੋਕਾਂ ਨੂੰ ਇੰਨੀ ਕੁ ਸਮਝ ਹੈਗੀ ਕਿ ਔਰਗੈਨਿਕ ਦੇ ਨਾਲ ਤੁਹਾਨੂੰ ਕੀ ਬੈਨੀਫਿਟਸ ਮਿਲਦੇ ਹੈ ਭਾਵੇਂ ਉਹ ਤੁਹਾਡੇ ਹੈਲਥ ਦੇ ਹੋਣ ਲੌਂਗ ਟਰਮ ਹੋਣ ਜੋ ਵੀ ਤੁਸੀਂ ਕਹਿ ਲਓ ਵਾਤਾਵਰਨ ਲਈ ਹੋਣ ਹੈ ਨਾ ਬਟ ਇੱਥੇ ਲੋਕਾਂ ਨੂੰ ਪਤਾ ਹੈ ਕਿ ਇੱਕ ਔਰਗੈਨਿਕ ਦੀ ਇੱਕ ਕੀਮਤ ਆਉਂਦੀ ਹੈ ਕਿ ਤੁਸੀਂ ਜਾ ਕੇ ਫਾਸਟ ਫੂਡ ਲੈ ਸਕਦੇ ਹੋ ਤੁਸੀਂ ਕਚਰਾ ਖਰੀਦ ਕੇ ਖਾ ਸਕਦੇ ਹੋ ਬਟ ਉਹਦਾ ਤੁਹਾਨੂੰ ਬਾਅਦ 'ਚ ਪੇ ਕਰਨਾ ਪਊਗਾ ਬਟ ਅਗਰ ਤੁਸੀਂ ਔਰਗੈਨਿਕ ਲੈਂਦੇ ਹੋ ਦੈਨ ਇਹ ਲੌਂਗ ਟਰਮ ਲਈ ਬੈਨੀਫਿਟਸ ਹਨ ਇਸ ਵੇਲੇ ਇੰਡੀਆ ਦੇ ਵਿੱਚ ਕਿਸ ਚੀਜ਼ ਦੀ ਲੋੜ ਹੈ ਤਾਂ ਕਿ ਉੱਥੇ ਜੋ ਮੇਨ ਸਟ੍ਰੀਮ ਕੰਜ਼ਿਊਮਰ ਹੈ ਉਹਨਾਂ ਨੂੰ ਇਹ ਚੀਜ਼ ਸਮਝ ਲੱਗੇ ਕਿ ਤੁਸੀਂ ਜੋ ਤੁਹਾਡਾ ਕਰੰਟ ਮਾਡਲ ਹੈ ਉਹ ਕੰਮ ਨਹੀਂ ਕਰ ਰਿਹਾ ਕਿ ਤੁਸੀਂ ਔਰਗੈਨਿਕ ਖਰੀਦੋ ਖਾਓ ਅਤੇ ਉਹਨੂੰ ਅੱਗੇ ਪ੍ਰਮੋਟ ਕਰੋ ਕੀ ਕੁਛ ਹੋਣ ਦੀ ਲੋੜ ਹੈ ਇੰਡੀਆ ਦੇ ਵਿੱਚ ਤਾਂ ਕਿ ਇਹ ਚੀਜ਼ ਮੇਨ ਸਟ੍ਰੀਮ ਤੱਕ ਆਏ ਜੀ ਇਹਦੇ ਸਭ ਤੋਂ ਪਹਿਲੇ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਆਪਣੀ ਪਾਲਿਸੀ ਪੂਰੇ ਇੰਡੀਆ ਦੀ ਔਰ ਖੇਤੀ ਨੂੰ ਔਰਗੈਨਿਕ ਫਾਰਮਿੰਗ ਕਨਵਰਟ ਕਰਨ ਲਈ ਇੱਕ 10 ਸਾਲ ਦਾ ਪਲਾਨ ਬਣਾਉਣਾ ਚਾਹੀਦਾ ਕਿ ਇੰਡੀਆ ਹਰ ਸਾਲ 10% ਪੈਸਟੀਸਾਈਡ ਆਪਣੇ ਰਿਡਿਊਸ ਕਰੇਗਾ ਪੈਸਟੀਸਾਈਡ ਰਿਡਿਊਸ ਵਾਲੀਅਮ ਦੇ ਵਿੱਚ ਵੀ ਕਰੇਗਾ
ਜੀਓਗ੍ਰਾਫੀਕਲ ਏਰੀਆ ਵੀ ਫਿਕਸ ਕੀਤੇ ਜਾਣ ਕਿ ਵੀ ਆਹ ਜਿਹੜੇ ਏਰੀਆ ਨੇ ਇਹਦੇ ਵਿੱਚ ਔਰ ਤੁਸੀਂ ਪਿੰਡ ਤੱਕ ਬਲੋਕ ਤੈਅ ਕਰ ਸਕਦੇ ਹੋ ਕਿ ਆਹ ਜਿਹੜਾ ਬਲੋਕ ਹੈ ਜਾਂ ਇਵਨ ਬਲੋਕ ਦੇ ਥੱਲੇ ਕਲਸਟਰ ਬਣਾ ਸਕਦੇ ਹੋ ਬਲੋਕ 'ਚ ਵੀ ਪੰਜਾਬ ਦਾ 100 ਪਿੰਡ ਹੁੰਦੇ ਆ ਤੁਸੀਂ ਜਦ 10 ਪਿੰਡਾਂ ਦੇ ਕਸਟਮਰ ਵੀ ਇਹਨਾਂ 10 ਪਿੰਡਾਂ ਨੂੰ ਅਸੀਂ ਜਿਹੜਾ ਹੈਗਾ ਉਹ ਐਸੀਸ਼ਨ ਫ੍ਰੀ ਕਰਾਂਗੇ ਐਂਡ ਗਵਰਨਮੈਂਟ ਨੂੰ ਇੱਕ ਪਲੈਨਿੰਗ ਬਣਾਉਣੀ ਚਾਹੀਦੀ ਹੈ ਨੰਬਰ 1 ਨੰਬਰ 2 ਇਮੀਡੀਏਟਲੀ ਜਿਹੜੀ ਕੰਪਨੀਆਂ ਐਸੀਸ਼ਨ ਬਣਾ ਰਹੀਆਂ ਨੇ ਉਹਨਾਂ ਨੂੰ ਜਿਵੇਂ ਆਪਾਂ ਉਹ ਕਾਰਬਨ ਇਮਿਸ਼ਨ ਦੇ ਨੋਟਿਸ ਦੇ ਦਿੰਦੇ ਆ ਨਾ ਕਿ 10 ਸਾਲ ਬਾਅਦ ਜਿਹੜਾ ਉਹ ਯੂਰਪੀਅਨ ਸਟੈਂਡਰਡ 5-6 ਐਂਡ ਆ ਜਾਵੇ ਕਿ ਵੀ ਆਹ ਜਿਹੜੇ ਪੈਸਟੀਸਾਈਡ ਨੇ ਇਹ ਅਗਲੇ 5 ਸਾਲ 'ਚ ਖਤਮ ਹੋ ਜਾਣਗੇ ਅਤੇ ਇਹਦੀ ਪ੍ਰੋਡਕਸ਼ਨ ਜਿਹੜੀ ਕੀ ਹੈ ਉਹ ਬੈਨ ਹੋ ਗਏ ਨੇ 5 ਸਾਲ ਦੇ ਅੰਦਰ ਫੇਜ਼ ਆਊਟ ਕਰੋ ਇਮੀਡੀਏਟਲੀ ਚਲੋ ਫੇਜ਼ ਆਊਟ ਨਾ ਕਰੋ ਭਾਵੇਂ 5 ਸਾਲ 'ਚ ਇਹ ਕਰੋ ਤੁਹਾਨੂੰ ਅਨਾਊਂਸ ਕਰਨਾ ਚਾਹੀਦਾ ਦੂਜੀ ਗੱਲ ਗਵਰਨਮੈਂਟ ਜਿਹੜੀ ਹੈ ਔਰਗੈਨਿਕ ਫਾਰਮਿੰਗ ਜਿਹੜੇ ਕਰਨ ਵਾਲੇ ਕਿਸਾਨ ਨੇ ਉਹਨਾਂ ਨੂੰ ਇਨਸੈਂਟਿਵ ਦੇਵੇ ਇਹ ਬੜੀ ਕੰਟਰਡਿਕਟਰੀ ਜਿਹੀ ਚੀਜ਼ ਹੈ ਹੁਣ ਮੋਦੀ ਗਵਰਨਮੈਂਟ ਨੇ ਯੂਰੀਏ ਦੇ ਉੱਤੇ ਉਹ ਜਿਹੜਾ ਖਾਦ ਹੈਗੀ ਹੈ ਉਹਦੇ 'ਤੇ ਸਬਸਿਡੀ ਵਧਾ ਦਿੱਤੀ ਕਿਸਾਨ ਕਹਿੰਦੇ ਨੇ ਵੀ ਉਹ ਬੜੀ ਲੋੜ ਹੈਗੀ ਸੀ ਖਾਦ ਮਹਿੰਗੀ ਹੋ ਗਈ ਸੀ ਇਹ ਉਹ ਹੈ ਮੈਂ ਤਾਂ ਕਹਿੰਦਾ ਗਵਰਨਮੈਂਟ ਨੂੰ ਸਬਸਿਡੀ ਸਾਰੀ ਵਿਡਰਾਅ ਕਰਨੀ ਚਾਹੀਦੀ ਅੱਛਾ ਜੀ ਦੇਰ ਸ਼ੁਡ ਬੀ ਨੋ ਸਬਸਿਡੀ ਔਨ ਕੈਮੀਕਲ ਇਨਪੁਟਸ ਮਤਲਬ ਵੀ ਆਰ ਸਬਸਿਡਾਈਜ਼ਿੰਗ ਦਾ ਕੈਂਸਰ ਵੀ ਆਰ ਸਬਸਿਡਾਈਜ਼ਿੰਗ ਦਾ ਕਿਡਨੀ ਫੇਲਿਅਰ ਬਿਲਕੁਲ ਵੀ ਆਰ ਸਬਸਿਡਾਈਜ਼ਿੰਗ ਦਾ ਡਾਇਬੀਟੀਜ਼ ਖਤਮ ਹੋ ਜਾਣੀ ਚਾਹੀਦੀ ਹੈ ਬਟ ਅਗਰ ਇਹ ਚੀਜ਼ ਓਵਰਨਾਈਟ ਹੁੰਦੀ ਹੈ ਇਹਦਾ ਕੋਈ ਇਮੀਡੀਏਟ ਨੈਗੇਟਿਵ ਇੰਪੈਕਟ ਹੋ ਸਕਦਾ ਹੈ ਕਿਸਾਨਾਂ ਤੇ ਅਗਰ ਇਹ ਲੈ ਲਓ ਨਾ ਜੀ ਹਾਂਜੀ ਤੁਸੀਂ 5 ਸਾਲ ਲੈ ਲਓ ਨਾ 10 ਸਾਲ ਲੈ ਲਓ ਨਾ ਤੁਸੀਂ ਸਬਸਿਡੀ ਦੇ ਬਾਰੇ ਤਾਂ ਕਹਿ ਫਰਟੀਲਾਈਜ਼ਰ ਪੈਸਟੀਸਾਈਡ ਤੇ ਸਬਸਿਡੀ ਨਹੀਂ ਹੈ ਕੈਮੀਕਲ ਫਰਟੀਲਾਈਜ਼ਰ ਤੇ ਹੈ ਜੀ ਜੀ ਕੈਮੀਕਲ ਫਰਟੀਲਾਈਜ਼ਰ ਦੀ ਸਬਸਿਡੀ ਗਵਰਨਮੈਂਟ ਕਹਿ ਦੇ ਨਾ ਕਿ ਅਸੀਂ 5 ਸਾਲ 'ਚ ਖਤਮ ਕਰਾਂਗੇ ਅਨਾਊਂਸ ਕਰਦੇ ਵਧਾਤੀ ਅਸੀਂ ਬੰਦ ਕਰਾਂਗੇ ਔਰ ਗਵਰਨਮੈਂਟ ਕਹਿਵੇ ਕਿ ਉਹਨੇ ਇਫਕੋ ਦੇ ਜਿਹੜੇ ਕਾਰਖਾਨੇ ਲਗਾਏ ਨੇ NFL ਦੇ ਜਿਹੜੇ ਕਾਰਖਾਨੇ ਲਗਾਏ ਨੇ ਦੇ ਵਿਲ ਬੀ ਕਨਵਰਟਡ ਇਨ ਟੂ ਔਰਗੈਨਿਕ ਇਨਪੁਟਸ ਪ੍ਰੋਡਿਊਸਿੰਗ ਯੂਨਿਟਸ ਵਿਦ ਇਨ ਦੀ ਨੈਕਸਟ 5 ਈਅਰਸ 10 ਈਅਰਸ ਡਾਊਨ ਦੀ ਲਾਈਨ ਯੂਨਾਈਟਿਡ ਸਟੇਟਸ ਦੇ ਵਿੱਚ ਵੀ ਬਹੁਤ ਵੱਡੇ ਲੈਵਲ ਤੇ ਸੁਣਨ ਨੂੰ ਮਿਲਿਆ ਜਦੋਂ ਇੱਥੇ ਔਰਗੈਨਿਕ ਦੀ ਗੱਲ ਆਉਂਦੀ ਜਦੋਂ ਇੱਥੇ ਪੈਸਟੀਸਾਈਡਸ ਦੀ ਗੱਲ ਆਉਂਦੀ ਤੇ ਮੋਨਸੈਂਟੋ ਦਾ ਨਾਮ ਸਾਰਿਆਂ ਨੂੰ ਪਤਾ ਇਹਦੇ ਬਾਰੇ ਮੈਂ ਤੁਹਾਡੇ ਨਾਲ ਥੋੜੀ ਜਿਹੀ ਹੋਰ ਗੱਲ ਕਰਨਾ ਚਾਹੁੰਦੀ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕ ਰਹੇ ਹਾਂ ਵਿਊਅਰ ਤੁਸੀਂ ਵੀ ਸਾਡੇ ਨਾਲ ਬਿਲਕੁਲ ਇਸੇ ਤਰ੍ਹਾਂ ਜੁੜੇ ਰਹੋ ਕਨਵਰਸੇਸ਼ਨ ਜਾਰੀ ਰਹੇਗੀ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਮੁੜ ਹਾਜ਼ਰ ਹੋਏ ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਔਰਗੈਨਿਕ ਫਾਰਮਿੰਗ ਦੀ ਜਦੋਂ ਔਰਗੈਨਿਕ ਦੀ ਗੱਲ ਆਉਂਦੀ ਦੈਨ ਆਫਕੋਰਸ ਸਾਨੂੰ ਪੈਸਟੀਸਾਈਡਸ ਅਤੇ ਉਹਨਾਂ ਵੱਡੇ ਵੱਡੇ ਕੰਪਨੀਜ਼ ਦੀ ਗੱਲ ਜ਼ਰੂਰ ਕਰਨੀ ਚਾਹੀਦੀ ਹੈ ਜੋ ਇਨ ਪੈਸਟੀਸਾਈਡਸ ਨੂੰ ਬਣਾਉਂਦੇ ਹੈ ਵਰਤਦੇ ਹੈ ਇੱਕ ਕਾਰੋਬਾਰ ਕਾਰੋਬਾਰਿਕ ਤੌਰ 'ਤੇ ਇਹਨਾਂ ਨੂੰ ਪ੍ਰਮੋਟ ਕਰਦੇ ਹੈ ਲੇਕਿਨ ਇਹਨਾਂ ਦਾ ਜੋ ਤੁਸੀਂ ਕਹਿ ਲਓ ਨੈਗੇਟਿਵ ਇੰਪੈਕਟ ਸਾਡੀ ਇਨਵਾਇਰਮੈਂਟ 'ਤੇ ਸਾਡੀ ਪਾਪੂਲੇਸ਼ਨ 'ਤੇ ਹੋ ਰਿਹਾ ਉਸ ਚੀਜ਼ ਨੂੰ ਹੁਣ ਕੋਈ ਡਿਨਾਈ ਨਹੀਂ ਕਰ ਸਕਦਾ ਇਸ ਚੀਜ਼ 'ਤੇ ਸਾਡੇ ਨਾਲ ਡਿਸਕਸ਼ਨ ਕਰਨ ਲਈ ਸਾਨੂੰ ਜੁਆਇਨ ਕਰੇ ਉਮਿੰਦਰ ਦੱਤ ਜੀ ਪੰਜਾਬ ਤੋਂ ਉਮਿੰਦਰ ਜੀ ਤੁਹਾਡੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ ਉਮਿੰਦਰ ਜੀ ਤੁਸੀਂ ਯੂ ਨੋ ਆਮ ਗਲੈਡ ਤੁਸੀਂ ਤੁਹਾਡਾ ਜੋ ਇਹ ਕੰਮ ਰਿਹਾ ਇਸ ਫੀਲਡ ਦੇ ਵਿੱਚ ਲਗਭਗ 30 ਸਾਲਾਂ ਤੋਂ ਭਾਵੇਂ ਤੁਸੀਂ ਪੱਤਰਕਾਰ ਕਵੀ ਵੱਖ ਵੱਖ ਕ੍ਰੀਏਟਿਵ ਆਊਟਲੈਟਸ ਦੇ ਵਿੱਚ ਇਨਵੋਲਵ ਰਹੇ ਹੋ ਹੁਣ ਤੁਸੀਂ ਸੋਸ਼ਲ ਅਤੇ ਕਮਿਊਨਿਟੀ ਐਕਟਿਵਿਸਟ ਇਨਵਾਇਰਮੈਂਟਲ ਐਕਟਿਵਿਸਟ ਤੌਰ 'ਤੇ ਵੀ ਬਹੁਤ ਐਕਟਿਵ ਹੈਗੇ ਸੋ ਅਪਰੀਸ਼ੀਏਟ ਜੋ ਤੁਸੀਂ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ ਐਜ਼ ਪਾਰਟ ਆਫ ਖੇਤੀ ਵਿਰਾਸਤ ਮਿਸ਼ਨ ਤੁਹਾਡੀ ਜੋ ਸੰਸਥਾ ਇਸ ਏਰੀਆ ਦੇ ਵਿੱਚ ਕੰਮ ਕਰ ਰਹੀ ਹੈ ਬਟ ਸਾਡੀ ਪੈਸਟੀਸਾਈਡਸ ਅਤੇ ਯੂ ਨੋ ਕੈਮੀਕਲ ਫਰਟੀਲਾਈਜ਼ਰਸ ਨੇ ਇੱਕ ਗੱਲ ਚੱਲ ਰਹੀ ਸੀ ਤੁਸੀਂ ਇਸ ਚੀਜ਼ ਦੇ ਵਿੱਚ ਵੱਖ ਵੱਖ ਸਟੱਡੀਜ਼ ਕੀਤੀਆਂ ਆਰਟੀਕਲਸ ਲਿਖੇ ਹੋਏ ਹੈ ਮੈਂ ਖਾਸ ਕਰਕੇ ਇਹ ਪੋਰਸ਼ਨ ਇਸ ਚੀਜ਼ ਨਾਲ ਸ਼ੁਰੂਆਤ ਕਰਨਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਇਨ ਚੀਜ਼ਾਂ 'ਤੇ ਜਾਣਕਾਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂ ਲੋਕਾਂ ਨੂੰ ਜਿੱਦਾਂ ਤੁਸੀਂ ਕਹਿ ਰਹੇ ਸੀ ਰੌਲਾ ਪਾ ਰਹੇ ਸੀ ਤੁਸੀਂ ਖਾਸ ਕਰਕੇ ਪੈਸਟੀਸਾਈਡਸ ਜਾਂ ਇਹੋ ਜਿਹੀ ਜੋ ਕੰਪਨੀਜ਼ ਹੈਗੀਆਂ ਇਹਨਾਂ ਦੇ ਜੋ ਪ੍ਰੋਡਕਟਸ ਹਨ ਉਹ ਕੀ ਕੁਛ ਇੰਪੈਕਟ ਛੱਡ ਕੇ ਜਾਂਦੇ ਆ ਤੁਹਾਨੂੰ ਕੀ ਬੈਕਲੈਸ਼ ਕੀ ਤੁਹਾਨੂੰ ਉਹਦਾ ਕੰਸੀਕੁਐਂਸ ਝੇਲਣਾ ਪਿਆ ਕੰਸੀਕੁਐਂਸ ਤਾਂ ਚਲੋ ਮੇਰੇ ਤੇ ਪੈਸਟੀਸਾਈਡ ਕੰਪਨੀਆਂ ਨੇ ਕੇਸ ਕਰਤੇ ਕਿ ਵੀ ਤੇਰੇ ਭਾਸ਼ਣਾਂ ਕਰਕੇ ਤੇਰੇ ਆਰਟੀਕਲਸ ਦੇ ਕਰਕੇ ਪੈਸਟੀਸਾਈਡ ਦੀ ਵਿਕਰੀ ਘਟੀ ਹੈ ਤੇ ਤੂੰ ਸਾਨੂੰ ਉਹਦਾ ਹਰਜਾਨਾ ਦੇ ਮੈਂ ਮੀਟਿੰਗ ਕਰਦਾ ਸੀ ਚੰਡੀਗੜ੍ਹ 'ਚ ਇੱਕ ਸੀ ਡਿਸਕਸ਼ਨ ਔਨ ਇਨਵਾਇਰਮੈਂਟਲ ਹੈਲਥ ਵਿਦ ਸਪੈਸ਼ਲ ਰੈਫਰੈਂਸ ਟੂ ਕੈਂਸਰ ਇਨ ਪੰਜਾਬ
ਅਸੀਂ ਮੀਟਿੰਗ ਔਰ ਅਨਾਉਂਸ ਕੀਤੀ ਉਹ ਈਮੇਲ ਦਾ ਜ਼ਮਾਨਾ ਸੀ ਉਦੋਂ WhatsApp WhatsApp ਹੁੰਦਾ ਨਹੀਂ ਸੀ ਨਾ ਤੇ ਜਦ ਅਸੀਂ ਈਮੇਲ ਤੇ ਪਾਤਾ ਉਹ ਈਮੇਲ ਚੱਲਦੇ ਅਸੀਂ ਸਪੀਕਰ ਦੀ ਲਿਸਟ ਵੀ ਪਾਤੀ ਉਹ ਈਮੇਲ ਪੈਸੇਜਰ ਕੰਪਨੀ ਕੋਲ ਵੀ ਪਹੁੰਚ ਗਈ ਉਹਨਾਂ ਨੇ ਸਾਰੇ ਸਪੀਕਰ ਨੋਨ ਸੀ ਸਰਚ ਕਰ ਲਈ ਉਹਨਾਂ ਸਾਰਿਆਂ ਨੂੰ ਨੋਟਿਸ ਭੇਜੇ ਕਿ ਜੇ ਤੁਸੀਂ ਪੈਸੇਜਰ ਦੇ ਖਿਲਾਫ ਬੋਲੇ ਬਿਨਾਂ ਪ੍ਰੋਪਰ ਐਵੀਡੈਂਸ ਦੇ ਇਹ ਉਹ ਹੈਗਾ ਅਸੀਂ ਤੁਹਾਨੂੰ ਕੋਰਟ 'ਚ ਤੁਹਾਨੂੰ ਮੁਕੱਦਮਾ ਕਰ ਦਾਂਗੇ ਉਹ ਮਤਲਬ ਬੰਬੇ ਦਾ ਬੈਂਗਲੋਰ ਬੈਠਾ ਸੀ ਹੈਦਰਾਬਾਦ ਬੈਠਾ ਸੀ ਚੰਡੀਗੜ੍ਹ ਬੈਠਾ ਸੀ ਦਿੱਲੀ ਬੈਠਾ ਸੀ ਸਭ ਨੂੰ ਨੋਟਿਸ ਭੇਜੇ ਕੰਪਨੀ ਨੇ ਖੈਰ ਉਹਦੇ ਚੱਕਰ 'ਚ ਹੋਇਆ ਕਿ ਸਾਰੇ ਲੋਕ ਮੇਰੇ ਪ੍ਰੋਗਰਾਮ 'ਚ ਆ ਗਏ ਉਲਟਾ ਉਹ ਕਹਿੰਦੇ ਹੁਣ ਤੂੰ ਕੇਸ ਹੀ ਕਰ ਮਤਲਬ ਐਵੇਂ ਦਾ ਸਾਨੂੰ ਇੱਥੇ ਗੈਗ ਆਰਡਰ ਕਰਨ ਦੀ ਵੀ ਕੋਸ਼ਿਸ਼ ਕੀਤੀ ਬਹੁਤ ਕੁਛ ਕੀਤਾ ਮੇਰੇ ਕਾਰਟੂਨ ਛਾਪੇ ਮਤਲਬ ਜਿਹੜੀ ਉਹਨਾਂ ਦੀ ਪੈਸਟ ਇੰਡਸਟਰੀ ਦੀ ਇਨਹਾਊਸ ਮੈਗਜ਼ੀਨ ਹੈ ਪ੍ਰੋਪਕੇਅਰ ਮੇਰਾ ਕਾਰਟੂਨ ਛਾਪਿਆ ਤੇ ਕਿ ਮੈਂ ਕਰ ਰਿਹਾ ਵਾਂ ਮੈਨੂੰ ਚਿੱਠੀ ਲਿਖੀ ਮੇਰੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਕਿ ਹੀ ਇਜ਼ ਐਨ ਐਂਟੀ ਨੈਸ਼ਨਲ ਪਰਸਨ ਐਂਟੀ ਨੈਸ਼ਨਲ ਹੈ ਐਂਟੀ ਫਾਰਮਰ ਇਹ ਬਹੁਤ ਕੁਛ ਹੋਇਆ ਸਰਕਾਰ ਦੇ ਵਿੱਚੋਂ ਵੀ ਕੋਈ ਮੈਨੂੰ ਬਹੁਤ ਚੰਗਾ ਨਹੀਂ ਮਿਲਿਆ ਅੱਜ ਤੱਕ ਵੀ ਨਹੀਂ ਕੋਈ ਜ਼ਿਆਦਾ ਮਿਲਿਆ ਸਰਕਾਰ 'ਚ ਵੀ ਸ਼ਰੀਕੇਦਾਰੀ ਪੈਦਾ ਹੋ ਗਈ ਔਰ ਲੋਕਾਂ ਲੱਗਦਾ ਸੀ ਵੀ ਆਹ ਬੰਦੇ ਔਰਗੈਨਿਕ ਦੀ ਗੱਲ ਕਿਉਂ ਕਰ ਰਹੇ ਅਸੀਂ ਕਿਉਂ ਨਹੀਂ ਕਰ ਰਹੇ ਇਹ ਵੀ ਪ੍ਰੋਬਲਮਸ ਆਈ ਔਰ ਮੈਨੂੰ ਲੱਗਦਾ ਉਹ ਛੱਡਣਾ ਚਾਹੀਦਾ ਉਹ ਗੱਲ ਨਹੀਂ ਗੱਲ ਹੈ ਮੇਰੇ ਨਾਲ ਐਸੇ ਕਿਸਾਨ ਜੁੜੇ ਮੈਂ ਉਹਨਾਂ ਨੂੰ ਐਸੇ ਕਿਸਾਨਾਂ ਨੂੰ ਹੈਲਪ ਕਰ ਸਕਿਆ ਐਸੇ ਸਾਇੰਟਿਸਟ ਲੈ ਕੇ ਆ ਸਕਿਆ ਡਾਕਟਰ ਓਮ ਪ੍ਰਕਾਸ਼ ਰੁਪੇਲਾ ਵਰਗੇ ਬੰਦੇ ਨੂੰ ਲੈ ਕੇ ਆਇਆ ਮੈਂ ਪੰਜਾਬ ਦੇ ਵਿੱਚ ਹੋਰ ਕਈ ਸਾਇੰਟਿਸਟਾਂ ਨੂੰ ਲੈ ਕੇ ਆਇਆ ਜਿਨ੍ਹਾਂ ਤੋਂ ਇੱਥੇ ਲੋਕਾਂ ਨੇ ਔਰਗੈਨਿਕ ਫਾਰਮਿੰਗ ਸਿੱਖੀ ਸੁਭਾਸ਼ ਪਾਲੇਕਰ ਸੁਭਾਸ਼ ਸ਼ਰਮਾ ਸੁਰੇਸ਼ ਦੇਸਾਈ ਦੀਪਕ ਸਜਦੇ ਡਾਕਟਰ ਰਾਮਾਨੰਜਨ ਅਯਲੂ ਚਾਰਾਚੰਦ ਬੇਲਜੀ ਕਪਿਲ ਸ਼ਾਹ ਵਿਜੇ ਜੜਧਾਰੀ ਦੇਬਲ ਦੇਵ ਮੈਂ ਬੜੀ ਲੰਬੀ ਲਿਸਟ ਬੋਲ ਸਕਦਾ ਵਾਂ ਜਿਨ੍ਹਾਂ ਨੇ ਕਿਸੇ ਨੇ ਬੀਜਾਂ ਤੇ ਕੰਮ ਕੀਤਾ ਕਿਸੇ ਨੇ ਔਰਗੈਨਿਕ ਫਾਰਮਿੰਗ ਤੇ ਕੰਮ ਕੀਤਾ ਜੜ ਉਹ ਸਾਰੀ ਐਕਸਪਰਟਾਈਜ਼ ਅਸੀਂ ਪੰਜਾਬ 'ਚ ਲੈ ਕੇ ਆਏ ਔਰ ਸਾਡੇ ਕਿਸਾਨਾਂ ਨੂੰ ਅਡੈਪਟ ਕੀਤਾ ਪੰਜਾਬ ਦੇ ਅਨੁਕੂਲ ਉਹਨੂੰ ਢਾਲਿਆ ਜੀ ਔਰ ਆਪਣੇ ਖੂਨ ਪਸੀਨੇ ਦੇ ਨਾਲ ਖੂਨ ਪਸੀਨਾ ਤੇ ਆਂਸੂ ਉਹਦੇ ਨਾਲ ਉਹਨਾਂ ਕਿਸਾਨਾਂ ਨੇ ਜਿਹੜੀ ਹੈਗੀ ਹੈ ਉਹ ਕੁਦਰਤੀ ਖੇਤੀ ਦੀ ਗੱਲ ਕੀਤੀ ਹੈ ਆਪਣੇ ਖੇਤਾਂ 'ਚ ਪ੍ਰੈਕਟੀਕਲ ਖੜਾ ਕੀਤਾ ਉਹ ਫਿਰ ਕਮਲਜੀਤ ਹੇਅਰ ਹੈ ਰਤੇਵਾਲ ਵਾਲਾ ਉਹ ਰਵਦੀਪ ਸਿੰਘ ਫਰਵਾਹੀ ਹੈ ਉਹ ਰਿਸ਼ਪਿੰਦਰ ਸਿੰਘ ਹੈ ਉਹ ਗੁਰਮੁਖ ਸਿੰਘ ਕੋਟਰੇ ਵਾਲਾ ਹੈ ਉਹ ਗੁਰਮੀਤ ਸਿੰਘ ਬਹਾਵਲਪੁਰ ਹੈ ਉਹ ਅਮਰਜੀਤ ਸ਼ਰਮਾ ਹੈ ਹਰਜੇਸ ਸਿੰਘ ਮਹਿਤਾ ਹੈ ਹਰਜੰਟ ਸਿੰਘ ਹੈ ਸੁਰਿੰਦਰਪਾਲ ਸਿੰਘ ਹੈ ਕਿਸਾਨ ਦੇ ਨਾਲ ਤੁਹਾਡਾ ਲਗਾਵ ਹੈ ਬਟ ਉਮਿੰਦਰ ਜੀ ਇਹ ਸਿਰਫ ਜਦੋਂ ਕਿਸਾਨੀ ਦੀ ਗੱਲ ਆਉਂਦੀ ਹੈ ਸਾਡਾ ਮਤਲਬ ਮੈਂ ਕਹਾਂਗੀ ਇੱਕ ਪੁਰਾਣੇ ਕਿਸਮ ਦਾ ਮਾਈਂਡਸੈਟ ਕਿਸਾਨ ਨੂੰ ਸੋਚ ਕੇ ਇੱਕ ਮੇਲ ਫਿਗਰ ਦੇ ਬਾਰੇ ਸੋਚਦਾ ਬਟ ਕਿਸਾਨੀ ਉਨੇ ਕੀ ਵੱਡੇ ਲੈਵਲ 'ਤੇ ਔਰਤਾਂ ਜਨਾਨੀਆਂ ਵੀ ਕਰ ਰਹੀਆਂ ਅਤੇ ਔਰਗੈਨਿਕ ਫਾਰਮਿੰਗ ਖਾਸ ਕਰਕੇ ਜਨਾਨੀਆਂ ਨੂੰ ਕਿਸ ਤਰ੍ਹਾਂ ਦੀ ਓਪਰਚੁਨਿਟੀ ਦੇ ਸਕਦੀ ਹੈ ਜੋ ਸ਼ਾਇਦ ਉਹਨਾਂ ਨੂੰ ਇੱਕ ਟ੍ਰੈਡੀਸ਼ਨਲ ਸੈਟਿੰਗ ਵਿੱਚ ਨਾ ਮਿਲੇ ਖੇਤੀ ਵਿਰਾਸਤ ਮਿਸ਼ਨ ਦਾ ਮੰਨਣਾ ਹੈ ਕਿ ਕੈਮੀਕਲਸ ਆਉਣ ਦੇ ਕਰਕੇ ਔਰ ਓਵਰ ਮੈਕਨਾਈਜੇਸ਼ਨ ਹੈਵੀ ਮਸ਼ੀਨਸ ਆ ਕਰਕੇ ਔਰਤਾਂ ਖੇਤੀ ਤੋਂ ਬਾਹਰ ਹੋਈਆਂ ਨੇ ਤਿੰਨ ਕਾਰਨ ਸੀ ਕੈਮੀਕਲਸ ਮੋਨੋਕਲਚਰ ਮੋਨੋਕ੍ਰੋਪਿੰਗ ਐਂਡ ਦਿਸ ਹੈਵੀ ਮਸ਼ੀਨਸ ਮੋਨੋਕ੍ਰੋਪਿੰਗ ਦਾ ਸਭ ਤੋਂ ਵੱਡਾ ਨੁਕਸਾਨ ਸੀ ਕਿ ਉਹਨੇ ਖੇਤ ਵਿੱਚ ਇਕੱਲਾ ਕਣਕ ਤੇ ਝੋਨਾ ਦੋ ਚੀਜ਼ਾਂ ਹੀ ਕਰਤੀਆਂ ਬਾਕੀ ਸਭ ਕੁਝ ਬਾਇਓਡਾਇਵਰਸਿਟੀ ਗੈਪ ਹੋ ਗਈ ਜਿਹੜੀ 10-20 ਤਰ੍ਹਾਂ ਦੀਆਂ 50 ਤਰ੍ਹਾਂ ਦੀਆਂ ਫਸਲਾਂ ਕਿਸਾਨ ਖੇਤ 'ਚ ਲਾਉਂਦਾ ਸੀ ਜਿਹੜੀ ਉਹਦੀ ਰਸੋਈ 'ਚ ਜਾਂਦੀਆਂ ਸੀ ਉਹਦੇ ਚੁੱਲ੍ਹੇ 'ਤੇ ਚੜ੍ਹਦੀਆਂ ਸੀ ਉਹਦੀ ਥਾਲੀ 'ਚ ਪਹੁੰਚਦੀਆਂ ਸੀ ਉਹਦੀ ਪਤਨੀ ਉਹਦੀ ਮਾਤਾ ਉਹਦੀ ਬੇਟੀ ਖੇਤ 'ਚ ਜਾਂਦੀਆਂ ਸੀ ਉਹ ਖੇਤ 'ਚ ਕਿਉਂਕਿ ਫਸਲਾਂ ਨਹੀਂ ਗਈਆਂ ਤੇ ਬੀਬੀਆਂ ਨੇ ਖੇਤਾਂ 'ਚ ਜਾਣਾ ਬੰਦ ਕਰਤਾ ਬਹੁਤ ਬੀਬੀਆਂ ਨੂੰ ਇਹ ਵੀ ਨਹੀਂ ਪਤਾ ਹੋਏਗਾ ਹੁਣ ਕਿ ਪਿੰਡ 'ਚ ਖੇਤ ਕਿੱਥੇ ਉਹਨਾਂ ਦਾ ਕਦੇ ਕਈ ਸਾਲ ਨਹੀਂ ਜਾਂਦੀਆਂ ਕਈ ਸਾਲ ਨਹੀਂ ਗਈਆਂ ਕਦੇ ਇਹਦੇ ਕਰਕੇ ਕੀ ਹੋਇਆ ਇਹ ਨੁਕਸਾਨ ਹੋਇਆ ਔਰ ਸਾਡੀ ਇਹਦੇ ਕਰਕੇ ਔਰਗੈਨਿਕ ਫਾਰਮਿੰਗ ਕਰਕੇ ਬੀਬੀਆਂ ਦਾ ਖੇਤੀ ਨਾਲ ਜੁੜਾ ਹੋਇਆ ਹੁਣ ਕਮਲਜੀਤ ਹੇਅਰ ਖੇਤੀ ਕਰਦਾ ਅਮਰੀ ਸ਼ਰਮਾ ਖੇਤੀ ਕਰਦਾ ਤਾਂ ਔਰਗੈਨਿਕ ਫਾਰਮਿੰਗ ਤਾਂ ਉਹਨਾਂ ਦੀ ਸ਼੍ਰੀਮਤੀ ਘਰ 'ਚ ਬੀਜ ਸੰਭਾਲਦੀ ਹੈ ਫਸਲ ਸੰਭਾਲਦੀ ਹੈ ਅੱਗੇ ਕਿਸਾਨ ਖੇਤ 'ਚੋਂ ਕੱਟਦਾ ਸੀ ਟਰਾਲੀ ਲੈਂਦਾ ਸੀ ਤੇ ਮੰਡੀ 'ਚ ਲੈ ਜਾਂਦਾ ਸੀ ਔਰਤ ਦੀ ਕੋਈ ਭੂਮਿਕਾ ਨਹੀਂ ਹੁੰਦੀ ਸੀ ਹੁਣ ਪੈਸਾ ਵੀ ਔਰਤ ਦੇ ਹੱਥਾਂ ਦਾ ਇੱਕ ਗੱਲ ਹੈ ਔਰ ਸਾਡੀ ਜਿਹੜੀ ਔਰਗੈਨਿਕ ਕਿਚਨ ਗਾਰਡਨਿੰਗ ਦੀ ਪੂਰੀ ਕੈਂਪੇਨ ਹੈ ਉਹ ਤਾਂ ਟੋਟਲੀ ਔਰਤਾਂ ਦੇ ਵਿੱਚ ਹੈ ਜੀ ਅਸੀਂ ਬੀਬੀਆਂ ਨੂੰ ਕਿਹਾ ਕਿ ਮਾਤਾ ਤੂੰ ਕੁਮਾਤਾ ਕਿਉਂ ਬਣ ਗਈ ਹੈ ਜ਼ਹਿਰ ਖਵਾ ਰਹੀ ਹੈ ਆਪਣੇ ਜਵਾਕਾਂ ਨੂੰ ਜੀ ਮਾਤਾ ਤੂੰ ਕੁਮਾਤਾ ਨਹੀਂ ਬਣਨਾ ਮਾਤਾ ਬਣਨਾ
ਤੇ ਉਹਦੇ ਲਈ ਘਰ ਚ ਕੁਦਰਤੀ ਖੇਤੀ ਦੀ ਬਗੀਚੀ ਲਗਾ, ਕਿਚਨ ਗਾਰਡਨ ਸ਼ੁਰੂ ਕਰ, ਗਾਰਡਨਿੰਗ ਸ਼ੁਰੂ ਕਰ। ਸਾਡੇ ਨਾਲ 6000 ਤੋਂ ਵੱਧ ਬੀਬੀਆਂ ਆਰਗੇਨਿਕ ਕਿਚਨ ਗਾਰਡਨਿੰਗ ਕਰ ਰਹੀਆਂ ਨੇ। ਵਾਹ ਜੀ ਵਾਹ। ਉਮਿੰਦਰ ਜੀ, ਉਮਿੰਦਰ ਜੀ ਵੀ ਟ੍ਰੇਨਿੰਗ ਦਿੰਦੀਆਂ ਨੇ। ਉਮਿੰਦਰ ਜੀ ਗੱਲ ਕਰਨ ਦਾ ਆਈ ਮੀਨ ਕੁਐਸਚਨਸ ਤਾਂ ਮੇਰੇ ਕੋਲ ਬਹੁਤ ਹੈ, ਬਟ ਕਾਲਰਸ ਵੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ ਤੇ ਉਹਨਾਂ ਦੀ ਵੀ ਥੋੜੀ ਜੀ ਗੱਲ ਸੁਣ ਲੈਂਦੇ ਆ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਦੱਸੋ। ਮੇਰਾ ਨਾਮ ਹਰਦੀਪ ਸਿੰਘ ਹੈ ਜੀ। ਮੈਂ ਸੁਣ ਲਿਆ ਤੁਹਾਡਾ ਪ੍ਰੋਗਰਾਮ ਅੰਦਰ ਦਾਦੀ ਦਾ, ਬਹੁਤ ਅੱਛਾ। ਉਹ ਜਦੋਂ ਹੁਣ ਲਿਸਟ ਪੜ੍ਹ ਕੇ ਸੁਣਨ ਲੱਗੇ ਨਾ, ਤਾਂ ਮੇਰੇ ਮਨ ਚ ਇੱਕ ਸੁਝਾਅ ਆਇਆ। ਚਲੋ ਜੀ ਜੀ ਜੀ, ਇਹਨਾਂ ਨੇ ਜੋ ਇੰਨੇ ਬੰਦੇ ਇਸ ਲਾਈਨ ਤੇ ਲਿਆਂਦੇ ਆ ਜੀ, ਕਿਰਪਾ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅੰਬੈਸਡਰ ਬਣਾਉਣ। ਹਰੇਕ ਨੂੰ ਇਹ ਕਹਿਣ ਵੀ ਤੂੰ 5 ਲਾ, ਤੂੰ 2 ਲਾ, ਤੂੰ 4 ਲਾ, ਮਤਲਬ ਗਾਂ ਤੇ ਗਾਂ, ਗਾਂ ਤੇ ਗਾਂ, ਬਿਲਕੁਲ। ਹਾਂ, ਕਿਉਂਕਿ ਇੱਕ ਇਕੱਲੇ ਇੰਨੀ ਦੂਰ ਨਹੀਂ ਪਹੁੰਚ ਸਕਦੇ। ਉਹਨਾਂ ਬੰਦਿਆਂ ਨੂੰ ਜਿਹਨਾਂ ਨੂੰ ਇਹਨੇ ਲਾਇਆ, ਉਹਨਾਂ ਦੇ ਉਹਨਾਂ ਨਾਲ ਏਦਾਂ ਕਰਨ ਸੰਪਰਕ ਕਿ ਤੂੰ ਬਈ 2-2, 4-4, 5-5 ਨੂੰ ਗਾਂ ਲਾ, ਤੇ ਏਦਾਂ ਅਸੀਂ ਹਜ਼ਾਰਾਂ ਲੋਕਾਂ ਨੂੰ ਨਾਲ ਜੋੜ ਸਕਾਂਗੇ। ਜੀ ਜੀ, ਬਿਲਕੁਲ, ਥੈਂਕ ਯੂ ਸੋ ਮੱਚ, ਤੁਹਾਡੀ ਬਹੁਤ ਹੀ ਵਧੀਆ ਸੁਜੈਸ਼ਨ। ਆਲਰੇਡੀ ਕਰ ਰਹੇ ਨੇ ਅਸ਼ਮਿਤਾ ਜੀ, ਹੋਰ ਲੋਕੀ 2-2, 5-5 ਨਹੀਂ, 100-100 ਨੂੰ ਕਰ ਰਹੇ ਨੇ ਆਲਰੇਡੀ। ਵਾਹ, ਆਲਰੇਡੀ ਮਲਟੀਪਲਾਈ ਹੋ ਰਿਹਾ, ਸਾਰੇ ਲੋਕ ਹੀਰੋ ਨੇ। ਤੁਸੀਂ ਇੰਟਰਨੈਟ ਤੇ ਸਰਚ ਕਰੋ ਅਮਰਜੀਤ ਸ਼ਰਮਾ, ਇੰਟਰਨੈਟ ਤੇ ਸਰਚ ਕਰੋ ਰਿਸ਼ਪਿੰਦਰ ਸਿੰਘ, ਕਮਲਜੀਤ ਹੇਰ, ਆਲ ਦਾ ਸਟਾਲਵਰਟਸ, ਜਿਹਨੇ ਨਾਮ ਲੈ ਲਿਆ ਵਾ। ਦੇਖੋ ਇੱਕ ਗੱਲ ਹੋਰ ਸਮਝੋ, ਹੀਰੋ ਆ ਕਿਸਾਨ ਹੀ ਨੇ, ਉਮਿੰਦਰ ਦੱਤ ਸਰ ਸੂਤਰਧਾਰ ਹੈ, ਨਾਟਕ ਮੈਂ ਨਾਟਕ ਵਾਲਾ ਆਦਮੀ ਹੈ ਨਾ, ਨਾਟਕ ਲਿਖਦਾ ਸੀ, ਨਾਟਕ ਕਰਦਾ ਸੀ। ਸੂਤਰਧਾਰ ਨਾ ਪਰਦਾ ਉੱਠਣ ਤੋਂ ਪਹਿਲੇ ਮੰਚ ਤੇ ਆਉਂਦਾ ਜੀ, ਤੇ ਪਿੱਛੇ ਪਰਦਾ ਹੁੰਦਾ, ਹੀਰੋ ਪਿੱਛੇ ਹੁੰਦਾ, ਸੂਤਰਧਾਰ ਆ ਕੇ ਦਰਸ਼ਕਾਂ ਨੂੰ ਕਹਿੰਦਾ ਕਿ ਦਰਸ਼ਕੋ ਆਹ ਨਾਟਕ ਹੈ ਤੇ ਆਹ ਵਿਸ਼ੇ ਹੈ। ਸੂਤਰਧਾਰ ਚਲਾ ਜਾਂਦਾ, ਸੂਤਰਧਾਰ ਕੋਲ ਜ਼ਿਆਦਾ ਭੂਮਿਕਾ ਨਹੀਂ ਹੁੰਦੀ ਤੇ ਸਟੇਜ ਵੀ ਸਪੇਸ ਵੀ ਜ਼ਿਆਦਾ ਨਹੀਂ ਹੁੰਦੀ, ਉਹਦੇ ਕੋਲ ਤਾਂ 5 ਫੁੱਟ ਜਗ੍ਹਾ ਹੀ ਹੁੰਦੀ ਹੈ ਜੀ। ਪਰਦਾ ਉੱਠਦਾ ਤੇ ਪਰਦੇ ਤੇ ਫਿਰ ਹੀਰੋ ਅਸਲੀ ਆਉਂਦੇ ਨੇ, ਉਹਨਾਂ ਕੋਲ ਟਾਈਮ ਹੁੰਦਾ, ਉਹਨਾਂ ਕੋਲ ਸਪੇਸ ਜ਼ਿਆਦਾ ਹੁੰਦੀ ਹੈ। ਵਾਹ ਜੀ, ਆਈ ਐਮ ਸੂਤਰਧਾਰ, ਮੈਂ ਕਹਿੰਦਾ ਸੂਤਰਧਾਰ ਹਾਂ ਮੈਂ, ਕੋਈ ਹੀਰੋ ਨਹੀਂ। ਉਮਿੰਦਰ ਜੀ, ਉਮਿੰਦਰ ਜੀ, ਤੁਹਾਡੇ ਨਾਂ ਤਾਂ ਬਹੁਤ ਹੈ, ਭਾਵੇਂ ਉਹ ਕਵੀ, ਪੱਤਰਕਾਰ, ਸੂਤਰਧਾਰ, ਇਨਵਾਇਰਮੈਂਟਲਿਸਟ, ਐਕਟਿਵਿਸਟ, ਹਿਊਮੈਨੀਟੇਰੀਅਨ, ਯੂ ਨੋ, ਵਿਊਅਰਸ, ਟੇਕ ਯੂਰ ਪਿਕ, ਬਟ ਯੂ ਨੋ, ਜਾਂਦੇ ਜਾਂਦੇ ਮੈਂ ਸਿਰਫ ਤੁਹਾਡੇ ਤੋਂ ਹੀ ਪੁੱਛਣਾ ਚਾਹੁੰਦੀ ਹਾਂ। ਆਈ ਗੈਸ ਇੱਕ ਮੈਂ ਤੁਹਾਨੂੰ ਨਵਾਂ ਟਾਈਟਲ ਇੱਥੇ ਦੇ ਰਹੀ ਹਾਂ, ਫੋਰਚੂਨ ਟੈਲਰ, ਰਾਈਟ? ਤੁਹਾਡੇ ਖਿਆਲ 'ਚ ਕੀ ਫਿਊਚਰ ਹੈ ਖੇਤੀਬਾੜੀ ਦਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ? ਅੱਜ ਇੱਕ ਕ੍ਰਾਈਸਿਸ ਜੀ ਪੈਦਾ ਜੋ ਹੋ ਰਹੀ ਹੈ, ਜੋ ਪੂਰੀ ਦੁਨੀਆ ਵੇਖ ਰਹੀ ਹੈ ਕਿ ਕਿਸ ਤਰ੍ਹਾਂ ਇਹ ਚੀਜ਼ ਰਿਜ਼ੋਲਵ ਹੋਏਗੀ, ਤੁਹਾਡੇ ਖਿਆਲ 'ਚ ਕੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਲਿਖਿਆ ਹੈ ਖੇਤੀਬਾੜੀ ਲਈ? ਮੈਨੂੰ ਲੱਗਦਾ ਕਿ ਖੇਤੀ ਬਹੁਤ ਸੰਕਟ 'ਚ ਹੈ, ਕਿਸਾਨ ਸੰਕਟ 'ਚ ਹੈ, ਔਰ ਖੇਤੀ ਦੇ ਸੰਕਟ ਦਾ ਮਤਲਬ ਹੈ ਖੇਤੀ ਦਾ ਰਿਸ਼ਤਾ ਹੁੰਦਾ ਖੁਰਾਕ ਨਾਲ, ਖੁਰਾਕ ਦਾ ਰਿਸ਼ਤਾ ਹੁੰਦਾ ਸਿਹਤ ਨਾਲ। ਸੋ ਖੇਤੀ, ਖੁਰਾਕ ਤੇ ਸਿਹਤ ਤੇ ਵਾਤਾਵਰਣ, ਸਭ ਕੁਛ ਸੰਕਟ 'ਚ ਹੈ ਖੇਤੀ ਦੇ ਗਲਤ ਮਾਡਲ ਦੇ ਕਰਕੇ, ਖੁਰਾਕ, ਫੂਡ ਸਿਕਿਉਰਿਟੀ ਦੇ ਗਲਤ ਮਾਡਲ ਦੇ ਕਰਕੇ। ਸੋ ਦੋਨੋਂ ਮਾਡਲਸ ਨੂੰ, ਪੂਰਾ ਪੈਰਾਡਾਈਮ ਨੂੰ, ਪੈਰਾਡਾਈਮ ਸ਼ਿਫਟ ਜਿਹਨੂੰ ਕਹਿੰਦੇ ਆ, ਉਹ ਕਰਨ ਦੀ ਲੋੜ ਜੀ। ਨੰਬਰ 1, ਨੰਬਰ 2, ਜਿੱਥੇ ਜਿੱਥੇ ਸ਼ਿਫਟ ਹੋ ਜਾਏਗਾ ਉਹ ਸਭ ਖੁਸ਼ਹਾਲ ਹੋਣਗੇ, ਸਿਹਤਮੰਦ ਹੋਣਗੇ, ਬਿਮਾਰੀਆਂ ਤੋਂ ਬਚਣਗੇ, ਕਰਜ਼ਿਆਂ ਤੋਂ ਬਚਣਗੇ, ਵਾਤਾਵਰਨ ਠੀਕ ਹੋਏਗਾ। ਸੋ ਭਵਿੱਖ ਦੀ ਖੇਤੀ ਕੁਦਰਤੀ ਖੇਤੀ ਹੈ, ਬਾਬੇ ਨਾਨਕ ਦੀ ਖੇਤੀ ਹੈ, ਸਰਬੱਤ ਦਾ ਭਲਾ ਕਰਨ ਵਾਲੀ ਕੁਦਰਤੀ ਖੇਤੀ ਹੀ ਭਵਿੱਖ ਦੀ ਖੇਤੀ ਹੈ। ਉਹਦੇ ਵੱਲ ਆਉਣਾ ਪਏਗਾ, ਉਹਦੇ ਨਾਲ ਹੀ ਸਮਾਜ ਜ਼ਿੰਦਾ ਰਹੇਗਾ, ਨਹੀਂ ਤਾਂ ਅਸੀਂ ਕੈਂਸਰ ਟ੍ਰੇਨਾਂ ਚਲਾਉਂਦੇ ਰਹਾਂਗੇ, ਕੈਂਸਰ ਹਸਪਤਾਲ ਖੋਲ੍ਹਦੇ ਰਹਾਂਗੇ, ਔਰ ਪੰਜਾਬੀ ਲੋਕ ਮੇਲਿਆਂ 'ਚ ਘੱਟ ਅਤੇ ਕੈਂਸਰ ਦੇ ਹਸਪਤਾਲਾਂ 'ਚ ਜ਼ਿਆਦਾ ਪਾਏ ਜਾਣਗੇ। ਰੀਪ੍ਰੋਡਕਟਿਵ ਹੈਲਥ ਦਾ ਕਿ ਡੂਲੇ ਲੰਗੜੇ ਬੱਚੇ ਪੈਦਾ ਹੋਣਗੇ, ਔਰ ਅਸੀਂ ਬਿਮਾਰੀਆਂ ਦੀ ਕੌਮ ਬਣ ਕੇ ਰਹਿ ਜਾਵਾਂਗੇ। ਸੋ ਭਵਿੱਖ ਖਤਰਨਾਕ ਹੈ, ਬਦਲਾਂਗੇ ਤਾਂ ਸਾਡੀ ਜੈ ਜੈਕਾਰ ਹੈ, ਔਰ ਇਹ ਜਿਹੜੀ ਬਾਬੇ ਨਾਨਕ ਦੀ ਧਰਤੀ, ਇਹ ਜਿਹੜੀ ਵੇਦਾਂ ਦੀ ਧਰਤੀ, ਰਿਸ਼ੀ ਮੁਨੀਆਂ ਦੀ ਜਿਹੜੀ ਧਰਤੀ ਹੈ, ਫਿਰ ਇਹ ਚੜ੍ਹਦੀ ਕਲਾ 'ਚ ਆਏ ਜੀ। ਉਮਿੰਦਰ ਦੱਤ ਜੀ, ਥੈਂਕ ਯੂ ਸੋ ਮੱਚ, ਐਗਜ਼ੀਕਿਊਟਿਵ ਡਾਇਰੈਕਟਰ, ਫਾਊਂਡਿੰਗ ਮੈਂਬਰ। ਮੈਂ ਕਹਿਣਾ ਚਾਹਾਂਗਾ, ਹਾਂਜੀ, ਕਹਿਣਾ ਚਾਹਾਂਗਾ ਜੀ, ਜਿਹੜੇ ਵੀ ਉਹਦੇ ਅਮਰੀਕਾ ਨੂੰ ਦੇਖ ਰਹੇ ਨੇ, ਜਿਹਨਾਂ ਦੀ ਜ਼ਮੀਨ ਪੰਜਾਬ 'ਚ ਹੈ, ਉਹ ਸਾਡੇ ਨਾਲ ਕੰਟੈਕਟ ਕਰਨ, ਅਗਰ ਉਹਨੂੰ ਆਰਗੈਨਿਕ ਕਨਵਰਟ ਕਰਨਾ ਚਾਹੁੰਦੇ ਨੇ, ਵੰਡਰਫੁਲ, ਤੇ ਅਸੀਂ ਉਹਨਾਂ ਨੂੰ ਹੈਲਪ ਕਰ ਸਕਦੇ ਹਾਂ। ਜੇ ਉੱਥੇ ਇਹਨਾਂ ਦਾ ਕੋਈ ਬੰਦਾ ਪਿੱਛੇ ਆਰਗੈਨਿਕ ਸਿੱਖ ਕੇ ਕਰਦਾ ਹੈ, ਵੀ ਵਿਲ ਹੈਲਪ ਹਿਮ ਟੈਕਨੀਕਲੀ, ਅਸੀਂ ਟੈਕਨੀਕਲੀ ਉਹਨੂੰ ਹੈਲਪ ਕਰ ਸਕਦੇ ਹਾਂ। ਸਾਡੀ ਵੈਬਸਾਈਟ ਤੇ ਵਿਜ਼ਿਟ ਕਰ ਲਓ ਜੀ, ਮੇਰਾ ਸਿਰਫ ਫੋਨ ਨੰਬਰ, ਅਗਰ ਇਜਾਜ਼ਤ ਮੈਂ ਬੋਲ ਸਕਦਾ ਵਾ। ਹਾਂਜੀ, ਪਲੀਜ਼ ਦੱਸ ਦਿਓ। ਹਾਂ ਹਾਂ, ਮੇਰਾ ਨੰਬਰ ਹੈਗਾ
9872682161 9872682161 ਤੁਸੀਂ ਮੇਰੇ ਨੰਬਰ ਤੇ ਗੱਲ ਕਰ ਸਕਦੇ ਹੋ ਜੀ ਅਸੀਂ ਚਾਹਾਂਗੇ ਪੰਜਾਬੀ ਜਿਹੜੇ ਸੈਟਲ ਹੋ ਗਏ ਨੇ ਅਮਰੀਕਾ ਤੇ ਯੂਰਪ ਦੇ ਵਿੱਚ ਕੈਨੇਡਾ ਦੇ ਵਿੱਚ ਜ਼ਮੀਨਾਂ ਪਿੱਛੇ ਨੇ ਉਹ ਜ਼ਮੀਨਾਂ ਦਾ ਠੇਕੇ ਦਾ ਮੋਹ ਛੱਡ ਕੇ ਆਪਣੇ ਆਪਣੇ ਬਾਪ ਦਾਦਾ ਦੇ ਨਾਮ ਟਰਸਟ ਬਣਾ ਆਰਗੈਨਿਕ ਫਾਰਮਿੰਗ ਟਰਸਟ ਬਣਾ ਉਹ ਜ਼ਮੀਨ ਉਹਨਾਂ ਦੀ ਹੈ ਸਾਨੂੰ ਨਹੀਂ ਚਾਹੀਦੀ ਜੀ ਬਸ ਉਸ ਟਰਸਟ ਦੀ ਜ਼ਮੀਨ ਜਿਹੜੀ ਹੈਗੀ ਆ ਇਟ ਵਿਲ ਆਰਗੈਨਿਕ ਫਾਰਮਿੰਗ ਕਰੇਗੀ ਜੀ ਆਰਗੈਨਿਕ ਫਾਰਮਿੰਗ ਹੀ ਹੋਏਗੀ ਉਹਦਾ ਪ੍ਰੋਫਿਟ ਆਰਗੈਨਿਕ ਫਾਰਮਿੰਗ ਦੇ ਕੰਮ ਨਹੀਂ ਖਰਚ ਹੋਏਗਾ ਜੇ ਪੰਜਾਬ ਨੂੰ ਬਚਾਣਾ ਐਨੀ ਕੰਟਰੀਬਿਊਟ ਕਰੋ ਜਾਂ ਤੁਸੀਂ ਖੇਤੀ ਵਿਰਾਸਤ ਮਿਸ਼ਨ ਨਾਲ ਤੁਹਾਡੇ ਬੱਚੇ ਇੰਟਰਨਸ਼ਿਪ ਕਰਨਾ ਚਾਹੁੰਦੇ ਹੈ थैंक यू सो मच उमेंद्र दत्त जी थैंक यू सो मच अनफॉर्चुनेटली सानू इतने समय इजाजत नहीं दिंदा जरूर तुसी वापस आके साडे नाल जुड़ो इन वक् वक् मुद्दे ते जरूर साडे नाल गल सांझी करो उमेंद्र दत्त एग्जीक्यूटिव डायरेक्टर खेती विरासत मिशन राइटर जर्नलिस्ट एक्टिविस्ट ह्यूमैनिटेरियन ऑल ऑफ द अबव एक बार फिर उमेंद्र दत्त जी थैंक यू सो मच हैव अ गुड रेस्ट ऑफ योर डे सत श्री अकाल तो मैं व्यूअर्स जी ने सिर्फ यही कहना चाहती हूँ अगर तुम उमेंद्र जी के नाल डायरैक्टली संपर्क करना चाहते तो सानू भी लिख सकते हो तो नाल जरूर उन्होंने कॉन्टैक्ट डिटेल्स शेयर करांगे info@justbroadcasting.com ashmita@justbroadcasting.com तो इस तरह कल एक नवा प्रोग्राम तुहाडे नाल लैके हाजिर होवांगे हुण सानू दिओ इजाजत सत श्री अकाल